बिस्मिल्लाहिर्रहमानिर्रहीम, अस्सलाम वालेकुम। प्रोग्राम तमाशा के साथ मोहम्मद आतिफ भट्टी आपकी खिदमत में हाजिर है। नाज़रीन, लाहौर का इलाका है और क्या पोश इलाका है, ये आप देख लें। हैदर शाह पार्क इसे कहा जाता है और हैरत इस बात पे है कि लाहौर के कई ऐसे इलाके मैं आपको पहले भी दिखा चुका हूँ जहाँ पर गंदगी और सिर्फ गंदगी और सिर्फ स्मेल आती है। ये हम लोगों की हिम्मत होती है कि हम लोग यहाँ पर मौजूद होते हैं, क्यों? क्योंकि आवाम के लिए। लेकिन इन आवाम की शिकायत है जिनके दरमियान में मैं अभी जाने लगा हूँ कि आज तक कोई भी सियासतदान वोट लेने के अलावा हमारे इलाके में नहीं आता। LWMC का अमला, ये कारकर्दगी देख लें, ये उस डिपार्टमेंट की कारकर्दगी है। ज़िले इंतजामिया देख लें, ये उनकी कारकर्दगी है, ये उनके काम है। ये जो बैरोक्रेट्स अपने बड़े बड़े कमरों में आलीशान तरीके से बैठे होते हैं, बड़ी खूबसूरत लाइट्स लगा के, ये उनके कारकर्दगी है, ये देख लें। इसके बारे में कहा गया है CM पंजाब की जानिब से, जो मरियम नवाज़ साहिब हैं, उन्होंने कहा कि मुझे लाहौर साहब चाहिए। अब मैं दिखाना चाहता हूँ मरियम साहिबा को कि आपके नीचे काम करने वाले इदारों की कारकर्दगी है। ये हैदर पार्क का इलाका है जहाँ मौजूद हूँ और ये वो पार्क है जहाँ पर बच्चों के खेलने के लिए ना ये प्लेग्राउंड है। ये जो चंद झूले लगे हुए हैं बच्चों के लिए, स्कूल्स यहाँ पर जो हैं वो मौजूद नहीं है। सरकारी स्कूल है गिनती चिंती के, जिसके बारे में ये कहा जाता है कि जी कभी वहाँ पर उस्ताद आता है और कभी उस्ताद वहाँ पर नहीं आता। तालीम का कोई मियार नहीं है। जो शिकायत पहुँची है, सबसे मेन शिकायत ये पहुँची कि यहाँ पर सीवरेज सिस्टम ही कोई मौजूद नहीं है। गर्कियाँ मौजूद हैं आज भी, पीने के लिए साफ पानी मैसर नहीं है। हैरत है इस बात पर कि लोग जहर पी रहे हैं, ये लोग जहर पी रहे हैं और बैरोक्रेट्स सियासतदान आलीशान महलों पर टेबल में बैठ के मिनरल वाटर्स पी रहे हैं। अब इन लोगों की शिकायत आप लोगों के सामने रखने लगा हूँ, कारकर्दगी सामने रखने लगा हूँ। प्रोग्राम का आगाज करता हूँ। जिंदगी गुजारने से जानवर मोबाइल बेच के फिर बिल धारना पे वोट नहीं सी पे साडे को पाए गए वोट ही नहीं पाया किसी ने किवें आ गए कोई पुछन वाला नहीं इथे खान बस खान वाले ने बच्चे डिगते खुले ने ਸਲਾਪਾਂ ਟੁੱਟੀਆਂ ਹੀ ਨੇ ਰਾਹ ਕੋਈ ਨਹੀਂ ਲੰਘਣ ਨੂੰ ਮੇਰੇ ਆਪਣੇ ਚੁੱਕਨੇ ਟੁੱਟ ਗਏ ਮੈਂ ਗੱਟਰ ਦੇ ਵਿੱਚ ਡਿੱਗਿਆ ਮੋਟਰਸਾਈਕਲ ਮੌਜੂਦ ਹੈ ਤੇ ਰੱਬ ਵਾਸਤੇ ਸਾਡੇ ਤੇ ਰਹਿਮ ਕਰ ਦਿਓ ਪੂਰਾ ਪਾਕਿਸਤਾਨ ਸਾਡੀ ਮਦਦ ਕਰ ਦੇਵੇ ਅੱਲਾ ਵੀ ਮਦਦ ਕਰੇ ਭਾਈ ਸਾਹਿਬ ਅੱਲਾ ਦੀ ਜ਼ਾਤ ਹੈਗੀ ਹੈ ਨਾ ਹਾਂਜੀ ਅੱਗੇ ਅੱਲਾ ਦੇ ਬੰਦੇ ਨੇ ਹਾਂਜੀ ਜਿਹਨੇ ਹਕੂਮਤਾਂ ਚੁੰਦੇ ਨੇ ਹਾਂਜੀ ਹਾਂਜੀ CM ਨੇ ਵਜ਼ੀਰ ਆਜ਼ਮ ਨੇ ਸ਼ਬਾਸ਼ ਸ਼ਰੀਫ ਸਾਹਿਬ ਜੀ ਅੱਲਾ ਨੂੰ ਜ਼ਿੰਦਗੀ ਦੇਵੇ ਪੰਜ ਤਨ ਪਾਕ ਤੇ ਸਾਡੇ ਕੰਮ ਕਰਨ कट्टे दा मुल ना बच्चे दा मुल करा मैं की उस मज बेचा गां विच औका बेच के तारा उका तार के बारा मैं उथे तारा बिल ਭਾਈ ਸਾਹਿਬ ਲੱਖ ਰੁਪਏ ਬਿੱਲ ਕੌਣ ਤਾਰਦਾ ਪਿਆ 90,000 ਕੌਣ ਤਾਰਦਾ ਪਿਆ ਢੋਰੀ ਬੁਲਾ ਕਿੱਥੇ ਸਨ ਉਹ ਮਾਦੇ ਨੇ ਮੀਟਰ ਕੱਟ ਲੈਣੇ ਨੇ ਆਹੋ ਉਹ ਤੇ ਕੱਟ ਲੈਣਗੇ ਹਾਂ ਤਾਰਾਂ ਕੱਟ ਲੈਣਗੇ 4 ਮੀਟਰ ਮੇਰੇ ਮੱਲੇ ਚ ਲੱਥੇ ਨੇ ਹਾਂ ਮੌਜੂਦ ਨੇ ਉਹ ਰੋਂਦੇ ਫਿਰਦੇ ਨੇ ਵਿਚਾਰੇ ਤੇ ਮੈਂ ਉਹਨਾਂ ਦੇ ਪੈਰੀ ਪੈ ਗਿਆ ਤੇ ਉਹਨਾਂ ਆਖਿਆ ਲੈ ਜਾ ਸਾਡੇ ਮੰਗ ਗੈਸ ਦੇ ਬਗੈਰ ਕਿਵੇਂ ਕਿਨੇ ਗਿਆ ਕਿਨੇ ਗਾਲ ਗੱਡੀ ਉਹਨਾਂ ਨੇ ਕਿਨਾਂ ਨੇ 32 ਆਣਿਆ ਕਿਉਂ ਹਾਂ ਅੱਜ ਸੱਚ ਖੁਦ ਆਖੋ ਤੇ ਮੈਂ ਹੁਣੇ ਬੁਲਾਣਾ तनखावा मिलनियां ने बच्चियां दी फीसां जाड़ियां घर वाली बुढ़ी रोटी पकाएगी ताडे पैसियां चो पता जे तुहानू तुहानू गाल ही नहीं कट सकदा मेरी मजाल ही नहीं होनी चाहिए ना कड्डी गाल मजदूरी करते मिस्त्री शाह कम शाम कोई नहीं है बत्ती दे बिल ने गोडे गोडे आ गए
लख लख पंजा हजार रुपया बिल आया कितों तारीए गटर खुले ने गलियां बनने वाली ने कोई गल नहीं कोई बात नहीं कोई लैने नहीं कुछ असि तो हूं इन्हों वोट देने ही नहीं वजीफे ला दें महीने को खर्चा ला दें ला के देना ही बुढ़िया बंद को लेके जाते ने बुढ़िया बंद को लेके जाते ने माजी मरियम बाजी औरत ने मेरी सुन गल मैं जो 50-60 साल हो गए ने इत्थे बुढ़ी हो गई हाँ अजे सीधा कोई काम नहीं हो गया कोई नहीं असीं बादशाह नूं की करिए मेरा ते आया जे 40,000 लख रुपया लख नहीं तारे असि कोई रिश्ता नहीं आंदा इत्थे कहिंदे ने गंदा मल्ला है इधर पानी खलोता है ना कोई गटर कटदा ना कोई बत्ती सही कर कोई चक्कर नहीं इधर मां जी वोट मंगन ते आए ने ਤੁਹਾਡੇ ਕੋਲ ਵੋਟ ਮੰਗਣ ਆਏ ਤੇ ਫੇਰ ਤੁਸੀਂ ਉਦੋਂ ਦੱਸਿਆ ਨਹੀਂ ਉਹਨਾਂ ਨੂੰ ਕਿ ਅਸੀਂ ਇਹ ਗੰਚ ਰਹਿੰਦੇ ਪਏ ਆ चूल्हा वोट जाया करना चूल्हे च पा लें फिर जो काम नहीं होने देखो मेरी गल बुरा ना बनाना हिसाब वोट जाया करने का फायदा लेकिन चलो पा दिते जाया नहीं किया नहीं जाया की करना पाया वोट किन पाया सी असी वोट नहीं सी पाते साडे को पाए गए ने असी नहीं सी पांदे वोट इंशाल्लाह गलियां बनावांगे सारा
डेढ़ लाख रुपया लाया अपनी गली ते जाके वेखो हां जी अपने पल्लो 1.5 लाख रुपया लाया 5-5 हज़ार रुपया फड़ के ना इन्हां कोलों जिहड़े महल्लेदारां कोलों ते 1.5 लाख रुपया करके ते मैं ओह पानी दे विचों ओह जिहड़ा ना काम के सुक्का कीता है यानी कि पानी दे विचों सीवरेज दा इंतजाम खराब हैगा सी सीवरेज दा जदों सीवरेज दे इदारे बने ने इंतजामिया बनी LDA MCL इन्हां दा काम जे पाए ना सब कुछ करना कोई भी नहीं आंदा अमीर करना ये मेरे महल्लेदार इनसे पूछ ले बिजली टैक्स गैस आले टैक्स सारा काम करके चले जांदे ने बस ठीक है नमाज पढ़नी जा सकते वजीफे लाए होंगे बच्चियां दी मुफ्त तालीम होंदियां ने हां जी इत्थों लैंदे ने बेवा कोलों कौन लैके जांदे ने भाई ते इत्थों ही लैण वाली गल है कि होर की है इन्ने ने बिल भेजदे ने इन्ने ने कोई उतारे ही नहीं जांदे सर्वे करन आए ने बारो बार करके अपने कोलो ही फिल करके चले गए की काम करता है मेरा भरा मैं स्टडी करना बीए करनी है प्राइवेट कुछ बनना ही होएगा ना फिर आगे जाके की बनना है की बनना है दादा की होएगी तो बनना की है वो तालीम हासिल करके कुछ तो बनना होएगा ना उस्ताद की सोचया है सोचया जो हुकूमत नौकरी लब जे कर ले मिल जाएगी नौकरी लगदा है आराम से मिल जांदी है नौकरी नहीं आराम ना तो नहीं 2-3 महीने किवें मिलदी है नौकरी दसो जरा हुकूमत भी सुने ना जरा धक्के खा रहे हैं कभी किथे सीवी जमा कराओ कभी किथे जमा कराओ अच्छा फोन करने हैं लेकिन कोई गल सरकारी इदारे जाके सीवी जमा कराने हैं ना दरखास्त देने हैं ना तो मिलदी है आराम से नौकरी कोई नहीं किवें मिलदी है भगवान किवें रिश्वत नाल और किन देखो ना बच्चा बच्चा माँ जी देखो मारा बंदा की करेगा ना बाबा ना जेरे कार दे विच लखां दा बिल आ गया ना ओ कसो तार गे ते जरिया आमदन कोई नहीं जा माँ जी असी दा तारे ही नहीं ला जन कट के ला जन ते माँ जी फिर आगे किथों बालोगे रोटी किवें खाओगे अल्लाह मालिक ते पानी दा सुनाओ माँ जी पानी अल्लाह पानी दा भी कोई नहीं सरकारी कोई नाला सरकारी पानी साफ कोई नहीं ना गंदा आंदा पानी गंदा पानी गंदा आंदा पिया की हो जा माँ जी गंदा गंद घुलिया आ गंद घुलिया मेल की पींदे हो माँ जी अगे सरकारी पानी गया ही नहीं टोवल इथे लगा इथे साडे पम्मे ने विच लगा ते झुगियां चला गया पानी सरकारी साडा नाल महल्ला दे इधर शाह इधर शाह पार की दे नु इधर शाह इधर शाह दे लागे ना पानी पानी पड़ा ही हैगा इथे नहीं आया ए जगह दा आंदा पिया नलियां दा पानी ते माजी की पींदे हो फिर पानी एहो जांदा ना पींदे ही नहीं ओही गर्गियां ना बाहरों ओही गर्गियां बड़ियां दा अंदर अंदर भी हां जी देखो माजी पाकिस्तान बने 76 साल हो गए ने असि गर्गियां तो बाहर नहीं आए कुछ नहीं इथे कुछ नहीं बन सकदा कोई गर्गी बनदी नहीं 76 साल इथे ओ मस्जिद दे बाहर जिल्दा खराब हो जाएंगे दुकान भी किराए कर दो माजी अपनी दुकान भी अपनी कि किराया ਇਹਨਾਂ ਦਾ 15,000 ਕਰਾਇਆ ਘਰ ਦਾ ਕਰਾਇਆ ਘਰ ਦਾ ਤਾਂ ਸਾਡਾ ਆਪਣਾ ਹੈ ਕਿੱਥੋਂ ਧਾਰਨਾ ਹੈ ਆਹੋ
लाहौर शहर है छोटे वजीर आजम छोटा भरा गवर्नमेंट कोई भी दर है सब चोर ने की समझदा पता भी है असि दो नंबर ही कर रहे लोगों फिर भी मजीद करते पे दफ्तर बह के लोगों का खाना खराब करते पे की समझ दो सब सारा निजाम ऐ सारे ओ ही करते पे जो दफ्तर च बैठे ने इन्हों नहीं पता रीडिंग वाले आते ने एक बिल किसी घर का 3000 आ रहा है 30000 बिल किस तरह आ जाता है वो गैस बल्ली आनी फिर आया होगा ना उस्ताद जी गैस कितने गैस आती नहीं कितने बल्ली गैस आती नहीं पूरी टाइमिंग के नाल गैस आती मोबाइल वेच के फिर बिल उतारना पिया असी वोट नहीं सी पाते साडे को पाए गए वोट ही नहीं पाया किसी ने यह कि आ गए कोई पुछन वाला नहीं इतने खान बस खान वाले ने गवर्नमेंट कोई भी दर है सब चोर ने कारोबार बहर नहीं है बंदे वेले बैठे है हांडी तो भी बैठे रोटी तो भी बैठे कारोबार सारे बंद हो ना घर खान ना घर पीन बिल इना कलाता असि गरीब बंदे किराए ते रहने वाले सब किराया नहीं दिता जाता असि किथों दा मां जी जो तुसी गल्ला दसदे पे ते मैं ते लगदा तुसी फाके कटदे पे रोजे पहले ही शुरू हो गए ने रमजान पहले ही शुरू हो गया मां जी कारोबार नहीं है की करिए किथों बच्चे नु खवाइए राजा मगर ने मजदूरियां कर दे उन्हां दा की बनेगा अगो महंगाई ते दो सौ दे लईए ते 1500 रुपया दुकानदार बना देंदे ने उधर 10 रुपये वधदे ने इधर 20 रुपये वधा देंदे ने दुकानदार ਕਾ ਚੋਰੀ ਚੋਰ ਬਾਜ਼ਾਰ ਨਹੀਂ ਤੇ ਹੋਰ ਕੀ ਦੁਕਾਨਦਾਰ ਆਪੇ ਵਧਾਈ ਜਾਂਦੇ ਨੇ ਉਹ ਕੋ ਪ੍ਰਾਈਸ ਵੀ ਚੈੱਕ ਕਰਨ ਕੋਈ ਨਹੀਂ ਆਂਦਾ ਮਹਿਕਮੇ ਦਾ ਬੰਦਾ ਪਤਾ ਹੈ ਇੱਥੇ ਮਹਿਕਮੇ ਵਾਲਾ ਕੋ ਆਵੇ ਤੇ ਫੇਰ ਹੀ ਹੈ ਨਾ
कोई नहीं आंदा ना महकमे वाला पुछण लई अगो करो जिन्नू वेखिए शाम नू 2 किलो 3 किलो आटा चोक के छापरां दे विच लै के जांदे ने इक टाइम दा खाना एक टाइम दा खाना ओ वी जे दिहाड़ी लग गई ते ओ वी दिहाड़ी लगी ते ठीक है ना लगी ते वेले आ मैं राजा मगर काम करदा ही है वे मजदूरी करने पा मैं मजदूरी दिहाड़ी किन्नी होनी है 1500 1800 रुपया एक लगती है ते 20 छुट्टियां ने खाना बंदा कितों खाएगा बंदा की करेगा तुसीं दसो ना कारोबार आ नहीं बच्चे वेले बैठे आ महीने महीने हो गए एक महीने का बिल है ये ठीक है हाँ जी। और दूसरा बिजली का भी है वो भी बिजली का बिल है ना 16,000 का आपका जी भाई जान अभी तो बिल आने आपको गर्मियों में अभी तो पंखे बंद है आप लोगों के किधर किधर हाँ जी भाई सर जी मैं आवरेज कर रहा हूँ शुरू तो रिश्के बनाता है 1,20,000 रुपया शुरू तो स्टार्टिंग जो मैं बचपन से शुरू किया मुड़के कहने जी माड़े घर देने बंदे ने डकैती मारती है छोड़ी करती है माड़े घर का की करेगा जी मैं आवरेज कट रहा वा 2,000 रुपया दिहाड़ी नहीं लगती 2,000 रुपया टैक्स पा दिता जी रिश्का चलाना है लसेंस बनाना है माड़े घर का कितों बनाएगा जी वो तो ऑनलाइन बन दे पेना अच्छा, बनवा लेना बनवाया तल्ले लाने सेफ्टी लाइसेंस लाइसेंस बनवा मैं बनवाया वो तो पड़ा अच्छा, अच्छा लेकिन मेरा बनना गया हूं दस कट रहा है की करेगा जी पेट्रोल भी महंगा 1000 रुपए का पेट्रोल मैं पवा लेना 20 रुपए सवारी 30 रुपए अही की कमाना है इन्हां नु देना रिश्का चलान जावा ते बंद कर देंदे नहीं जी आपका ये नंबर प्लेट नहीं है जी वे ये नहीं है जी वो नहीं है दफ्तर पीछे जाओ नंबर प्लेट लगी लेकिन टैक्स पाता रिश्के नु भी गलियां ने चीकड़ वेखो गंजे जो वोट लेना है तस्लीम कर रही ना लैनी ना देनी धक्के आगे कुर्सी यकीन करो जदों दे आए ने जदों दे आए ने उदों दे पाकिस्तान दे दिन खराब हो गए ने आटा 800 रुपए का थैला सी तोड़ेगा की समझ दो इन्हां दे 3,000 रुपए का करता इन्हां नूं नहीं पता हैगा ए कैप्टन दी डब्बी मारवन दी डब्बी ए 80 रुपए दी डब्बी सी जिहड़ी अज बाबा जी इन्हां ने कीती है 220 रुपए दी गोल्डन दी डब्बी 150 रुपए दी जिहड़ी अज इन्हां ने कीती ने कीती सी ना यार इन्हां ने कीती है इन्हां ने 2 साल पहले इन्हां ने कीती है 16 महीने दी घुमत आई सी 16 महीने दी घुमत आई इन्हां ने बेड़ा गर्क कर दित्ता है एक महीने का 24,000 बिल है ये वाला अभी 12,000 मकान का किराया है 24,000 ये वाला 16,000 बिजली का बिल 2 कमरे हैं बस 70,000 महीना पै गया तो भाई 50 तो चल गया वो आधे आधे लाख के ऊपर ਤੁਹਾਨੂੰ ਪੈਂਦਾ ਪਿਆ ਐ ਮਹੀਨੇ ਦਾ ਐਸਾ ਮਤਲਬ 2 ਲੱਖ 2 ਲੱਖ ਕਮਾਓਗੇ ਤਾਂ ਬਚੋਗੇ ਹੁਣ बस अभी ये ऐसे ही है ना महीने का आप भाईजान कमाएंगे 2,00,000 के करीब फिर कहीं जाकर बचेंगे आप हालात तो यही है क्यों भाईजान हालात यही नजर आ रहे हैं बहुत ज्यादा खराब हो रहे हैं भाई 1,000 बिल आया गैस का बिजली बिल बहुत ज्यादा है 30,000 बिल आया गैस का बिल आया असि ते रोटी दे फसे हैं रोटी पूरी खा ली बड़ी गल है रोटी अच्छा पानी की दसो मैं अस्सलाम वालेकुम भाई साहब 700 रुपया दिहाड़ी है तो हमें बिल आया 50,000 तो ये कोई 700 रुपए दिहाड़ी हाँ जी बिल 50,000 हाँ देख लो मजदूर आदमी है अकेला मेरा भाई कमाने वाला है हाँ जी अकेला कमाने वाला हूँ सिर्फ गैस के बिल की बात की मेरे हाँ जी गैस वाला तो माशाल्लाह 5 बच्चे हैं सोचना चाहिए इन्हों
ਨਹੀਂ ਸੋਚਣਾ ਚਾਹੀਦਾ ਇਹਨਾਂ ਨੂੰ ਕਰਨਾ ਚਾਹੀਦਾ ਹੈ ਹਾਂਜੀ ਇਹਨਾਂ ਨੂੰ ਕਰਨਾ ਵਾਅਦੇ ਕਰਕੇ ਆਏ ਨੇ ਨਾ ਕਿਤੇ ਨੇ ਕਿ ਨਹੀਂ ਕੀਤਾ ਦੱਸੋ ਮੈਨੂੰ ਹਾਂ ਬਿਲਕੁਲ ਕੀਤਾ ਨੇ ਜਦੋਂ ਮੀਆਂ ਸਾਹਿਬ ਉੱਤੇ ਖਲੋਤੇ ਸਨ ਕੰਟੇਨਰ ਤੇ ਕਿਹਾ ਸੀ ਨਾ ਉਹਨਾਂ ਨੇ ਕਿ ਸਾਡੀ ਹਕੂਮਤ ਆਏਗੀ ਤਾਂ ਕੀ ਹੋਏਗਾ ਹਾਂਜੀ ਸਭ ਕੁਝ ਪਹਿਲੇ ਵਰਗਾ ਹੋਏਗਾ ਕਿਹਾ ਸੀ ਕਿ ਨਹੀਂ ਕਿਹਾ ਸੀ ਪਹਿਲੇ ਵਰਗਾ ਹੈ ਕਿਹਾ ਸੀ ਕਿ ਨਹੀਂ ਕਿਹਾ ਸੀ ਕਿਹਾ ਸੀ ਨਾ ਕਿ ਮੈਂ ਗਲਤ ਕਹਿ ਰਿਹਾ ਦੱਸੋ ਮੈਨੂੰ ਕਿਹਾ ਸੀ ਉਹਨਾਂ ਨੇ ਕੀ ਕੀ ਕਿਹਾ ਸੀ ਤੂੰ ਕੁਝ ਵੀ ਨਾ ਆਇਆ ਕੁਝ ਵੀ ਥੱਲੇ ਪੈਟਰੋਲ ਕਿਹਨਾਂ ਕਰਨਗੇ ਕਿਹਾ ਸੀ ਇਹਨਾਂ ਨੇ ਕੋਚ ਤੇ ਆਏ ਜਿੱਦਾਂ ਛੱਡ ਕੇ ਗਏ ਉਹਦੇ ਦੁਬਾਰਾ ਵਾਪਸ ਆਇਆ ਗੈਸ ਦਾ ਕੀ ਕਿਹਾ ਸੀ ਉਹਨਾਂ ਗੈਸ ਵੀ ਥੱਲੇ ਆਏਗੀ ਰੋਟੀ ਦਾ ਰੋਟੀ ਨਾਲ ਰੋਟੀ ਜਿਹੜੀ ਯਾਨੀ ਪੰਜ ਵੀ ਰੋਟੀ ਹੋਏਗੀ ਹਾਂ ਤੇ ਆਟੇ ਦਾ 20 ਰੁਪਏ ਰੋਟੀ ਹੋ ਗਈ ਹੈ ਕੱਲ ਦਾ 20 ਰੁਪਏ ਰੋਟੀ ਆਟਾ ਕਿਤੋਂ ਨਹੀਂ ਆਣੀ ਕੱਲ ਦਾ 20 ਰੁਪਏ ਥੱਲੇ ਹੋਰ ਮਹਿੰਗਾ ਹੋ ਗਿਆ ਐਲਪੀਜੀ ਵੀ ਮਹਿੰਗੀ ਹੋ ਗਈ ਸਾਜ ਜੀ ਅੱਜ ਵੀ ਮਹਿੰਗੀ ਹੋ ਗਈ ਹਰ ਇੱਕ ਚੀਜ਼ ਮਹਿੰਗੀ ਹੋ ਗਈ ਬੰਦਾ ਕੀ ਕਰੇਗਾ ਗਰੀਬ ਬੰਦੇ ਨੂੰ ਜ਼ਹਿਰ ਦੇ ਦੇਣਾ ਆਪਣੇ ਘਰੋਂ ਲਿਆ ਕੇ ਜ਼ਹਿਰ ਦੇ ਦੇਣਾ ਖਾ ਕੇ ਮਰ ਜਾਣ ਉਹਦੇ ਨਾਲ ਉਹ ਚੰਗਾ ਬਸ ਠੀਕ ਹੈ ਨਾ ਆਪ ਤੇ ਇਹਨਾਂ ਨੇ ਆਰਾਮ ਕੁੰਨਾ ਬਰਗਰ ਖਾਣੇ ਨੇ ਤੇ ਸੋ ਜਾਣਾ ਠੀਕ ਹੈ ਗਰੀਬ ਬੰਦੇ ਨੇ ਕਮਾਣਾ ਸਾਰਾ ਕੁਝ ਕਰਨਾ ਹੈ ਤੇ ਉਹਨੇ ਕੀ ਕਰਨਾ ਉਹਨੇ ਰੋਣਾ ਹੀ ਰੋਣਾ ਹੈ ਵੇਖੋ ਨਾ ਭਾਈ ਆਇਆ ਪਰੇਸ਼ਾਨ ਹੋ ਗਿਆ ਭਾਈ ਖਲੋਤਾ ਹੈ ਖਲੋ ਕੇ ਆਪਣਾ ਦੁੱਖ ਦੱਸਦਾ ਪਿਆ ਕਾਹਦੇ ਆਸੇ ਦਾ ਇਹ ਵਿਚਾਰਾ ਆਪਣੀ ਸਿਰਫ ਰੋਟੀ ਪੂਰੀ ਕਰ ਰਿਹਾ ਹੈ ਇਹਦਾ ਵੀ ਦਿਲ ਕਰਦਾ ਹੋਏਗਾ ਯਾ ਕੋ ਪੀਜ਼ਾ ਖਾਈਏ ਬਿਲਕੁਲ ਮੈਂ ਮਜ਼ਾਕ ਨਹੀਂ ਕਰ ਰਿਹਾ ਮੈਂ ਸੀਰੀਅਸ ਗੱਲ ਕਰ ਰਿਹਾ ਬੱਚੇ ਕਹਿੰਦੇ ਹੋਣਗੇ ਹਾਂਜੀ ਮਾਸ਼ਾਅੱਲਾ ਭਰਾ ਕਹਿੰਦੇ ਹੋਣ ਮਾਸ਼ਾਅੱਲਾ ਪੰਜ ਬੱਚੇ ਨੇ ਪੰਜ ਬੱਚੇ ਨੇ ਮਾਸ਼ਾਅੱਲਾ ਹਾਂਜੀ ਤੇ ਜਦੋਂ ਰਾਤੀ ਸ਼ਾਮੀ ਘਰ ਜਾਂਦੇ ਹੋਵੋਗੇ ਹਾਂਜੀ ਕਹਿੰਦੇ ਨੇ ਅਬੂ ਜੀ ਦਿਓ ਕੁਝ ਪੈਸੇ ਹਾਂਜੀ ਇਹ ਹਲੇ ਹੁਣੇ ਇੱਥੇ ਹੀ ਨੇ ਬੱਚੇ ਮੰਗਦੇ ਪਏ ਨੇ ਤੇ ਮੈਂ ਕਿਹਾ ਸੀ ਮਾਰ ਰਿਹਾ ਇਹ ਦੇਖੋ ਇਹ ਬੱਚੇ ਨੇ ਮੇਰੇ ਪਾਪਾ ਸੇ ਪੈਸੇ ਮੰਗੇ ਥੇ ਆਪਨੇ ਕਿੰਨੇ ਪੈਸੇ ਮੰਗੇ ਥੇ ਆਪਨੇ ਕਿੰਨੇ ਪੈਸੇ ਕਹਾ ਥਾ 50 ਹਾਂਜੀ 50 ਚੀਜ਼ ਖਾਣੀ ਹੋ ਗਈ ਮੇਰੇ ਬੇਟੇ ਨੇ ਹੈ ਨਾ ਫਿਰ ਪਾਪਾ ਨੇ ਕਿਹਾ ਕਹਾ ਨਹੀਂ ਹੈ ਨਹੀਂ ਹੈ ਇਹ ਬੜੀ ਭੈੜੀ ਗੱਲ ਜੀ ਇਹ ਦਿਲ ਤੇ ਲੱਗਦੀ ਹੈ ਗੱਲ ਜਾ ਕੇ ਸਾਹ ਜੀ ਦਿਲ ਤੇ ਲੱਗਦੀ ਜੇ ਗੱਲ ਜਾ ਕੇ ਬੱਚਿਆਂ ਨੂੰ ਨਹੀਂ ਪਤਾ ਸਿਆਸਤ ਕੀ ਹੈ ਸਿਆਸਤ ਕੀ ਹੈ ਮੁਲਕ ਦੇ ਹਾਲਾਤ ਕੀ ਨੇ ਵੇਲਤ ਪੂਰੇ ਕਰੀਏ ਬੱਚਿਆਂ ਦੇ ਖਰਚੇ ਪੂਰੇ ਕਰੀਏ ਇਹਨਾਂ ਲੋਕਾਂ ਨੂੰ ਇਹ ਸ਼ਰਮ ਨਹੀਂ ਆਉਂਦੀ ਆਪਣੇ ਨਾਲ ਬੱਚੇ ਪਾ ਰਹੇ ਵੱਡੇ ਵੱਡੇ ਸਕੂਲਾਂ ਦੇ ਵਿੱਚ ਇਹ ਗਰੀਬ ਬੰਦਾ ਇੱਕ ਲੋਨ ਮਿਕਸ ਨਹੀਂ ਘੱਲ ਸਕਦਾ ਵੇਚ ਕੇ ਨਾ ਮੋਬਾਈਲ ਵੇਚ ਕੇ ਫਿਰ ਬਿੱਲ ਧਾਰਨਾ ਪਿਆ ਮੋਬਾਈਲ ਕਿਸ਼ਤਾਂ ਦੇ ਕਢਵਾ ਕੇ ਉਹ ਵੇਚ ਕੇ ਫਿਰ ਬਿੱਲ ਧਾਰਨੇ ਪਏ ਆ ਇਹ ਵੇਚਣਗੇ ਮੋਬਾਈਲ ਆਪਣੇ ਕਦੀ ਨਹੀਂ ਇਹ ਨਹੀਂ ਵੇਚਣਗੇ ਇਹ ਘੁੰਮਦਾ ਲੈ ਵੇਚਣਗੇ ਰੁਕਮ ਚ ਬੈਠੇ ਨੇ ਉਹਨਾਂ ਦੀ ਗੱਲ ਕਰ ਰਹੇ ਆ ਜ਼ਿੰਦਗੀ ਚ ਵੀ ਨਹੀਂ ਇਹਨਾਂ ਨੇ ਕਿਤੋਂ ਵੇਚਣੇ ਨੇ ਇਹ ਆਰਾਮ ਸਕੂਨ ਨੇ ਸਿਰਫ ਇਹਨਾਂ ਨੇ ਬਸ ਹੋਸ਼ਟਲ ਵਾਅਦੇ ਕਰ ਦਿੱਤੇ ਨੇ ਸਾਰਾ ਕੁਝ ਹੋ ਗਿਆ ਤੇ ਹੁਣ ਇਹਨਾਂ ਨੇ ਸੁਣਨੀ ਨਹੀਂ ਅਜੇ ਅਸੀਂ ਇੰਟਰਵਿਊ ਵੀ ਦੇ ਰਹੇ ਆ ਇਹਨਾਂ ਨੇ ਇਹ ਵੀ ਨਹੀਂ ਸੁਣਨੀ ਬਾਈ ਅਸੀਂ ਤਾਂ ਸੁਣਾਵਾਂਗੇ ਠੀਕ ਹੈ ਕਿ ਇਹਨਾਂ ਨੇ ਇਹ ਵੀ ਨਹੀਂ ਸੁਣਨੀ ਜੇ ਇਹਨਾਂ ਨੇ ਸੁਣਨੀ ਹੁੰਦੀ ਹੈ ਨਾ ਤੇ ਹੁਣ ਨੂੰ ਸਾਡੇ ਵਾਅਦੇ ਪੂਰੇ ਹੁੰਦੇ ਹਰ ਇੱਕ ਚੀਜ਼ ਥੱਲੇ ਆਂਦੀ ਆਪਣੀ ਜਗ੍ਹਾ ਤੇ ਆਂਦੀ ਹਰ ਇੱਕ ਚੀਜ਼ ਉਹ ਆਣੀ ਨਹੀਂ ਨਹੀਂ ਅਸੀਂ ਯਾਦ ਕਰਾਵਾਂਗੇ ਨਾ ਦੇਖੋ ਮੈਂ ਕਿਉਂ ਖਲੋਤਾ ਤੁਹਾਡੇ ਕੋਲ ਮੈਂ ਯਾਦ ਕਰਾਵਾਂਗਾ ਤੁਸੀਂ ਯਾਦ ਕਰਾਓਗੇ ਕਿਹ ਵਾਅਦੇ ਹੋਏ ਸਨ ਨਹੀਂ ਮੇਰੀ ਮਿਹਰਬਾਨੀ ਵੀ ਕੋਈ ਨਹੀਂ ਗੀ ਮੇਰੀ ਡਿਊਟੀ ਹੈ ਭਾਈ ਜਾਨ ਮੈਂ ਆਪਣੀ ਡਿਊਟੀ ਕਰ ਰਿਹਾ ਉਹਨਾਂ ਆਪਣੀ ਡਿਊਟੀ ਕਰਨੀ ਹੈ ਐਨਜੀ ਹੈ ਉਹ ਕਰਦੇ ਪਏ ਨੇ ਐਨਜੀ ਉਹ ਡਿਊਟੀ ਕਰਦੇ ਪਏ ਨੇ ਬੰਦੇ ਤੁਹਾਡੇ ਸਾਹਮਣੇ ਵੇਖੋ ਹੁਣ ਮਾਈ ਆਈ ਹੈ ਮਹਿਕਮੇ ਵਾਲੇ ਡਿਊਟੀ ਕਰਦੇ ਪਏ ਨੇ ਆਪਣੀ ਐਨਜੀ ਕਰਦੇ ਪਏ ਕਿਉਂ ਨਹੀਂ ਮਹਿਕਮੇ ਵਾਲੇ ਆਪਣੀ ਡਿਊਟੀ ਕਰਦੇ ਪਏ ਨੇ ਕਿਤੇ ਕਰਦੇ ਪਏ ਮੈਂ ਇਹੀ ਤਾਂ ਪੁੱਛਣਾ ਪਿਆ ਕੋਈ ਲੈਸਕੋ ਵਾਬਡਾ ਐਲਡਬਲਯੂਐਮਸੀ ਵਾਸਾ ਐਲਡੀਏ ਐਮਸੀਐਲ ਕਰਦਾ ਪਿਆ ₹200 ਲੈ ਕੇ ਜਾਂਦੀਆਂ ਨੇ ਲੱਖ ਦੀ ਇਹੋ ਜਿਹੇ ₹200 ਲੈਣ ਤੇ ਬੱਚੇ ਨੂੰ ਦੇ ਦੀ ਉਹ ਗਾਲਾਂ ਕੱਢਦਾ ਹੈਗਾ ₹200 ਲੈ ਕੇ ਜਾਂਦੇ ਨੇ ਕਿਉਂ ਕਿਉਂ ਬਸ ਕੀ ਰਿਸ਼ਵਤ ਰਿਸ਼ਵਤ ਹੋਰ ਨੇ ਇੱਕ ਨੰਬਰ ਕਾਰੋਬਾਰ ਕਰ ਰਹੇ ਆ ਇੱਥੇ ਮੈਂ ਲੋਕ ਨੂੰ ਕਮਾ ਰਹੇ ਆ ਕਾਰੋਬਾਰ ਅਸੀਂ ਕਰ ਰਹੇ ਆ ਲੇਕਿਨ ਉਹਨਾਂ ਨੇ ਸਾਡਾ ਕਾਰੋਬਾਰ ਸਾਨੂੰ ਵੀ ਦਿਓ ਵਿੱਚੋਂ ਵਹੀ ਤੇ ਮੈਂ ਕਹਿੰਦਾ ਤੁਸੀਂ ਕਾਰੋਬਾਰ ਕਰੋ ਦੱਸੋ ਉਹਨਾਂ ਨੂੰ ਕੀ ਆ ਅਸੀਂ ਤੇ ਕਾਰੋਬਾਰ ਕਰ ਰਹੇ ਆ ਅਸੀਂ ਪਰਚਾ ਦੇ ਦਿੰਦੇ ਨੇ ਦਸਤੀ ਹੁਣ ਇਸ਼ਟਿਕਾਂ ਪੀਸਾਂ ਸਾਰਾ ਕੁਝ ਚੁੱਕ ਲੈ ਜਾਣਾ ਕਸਮ ਖੁਦਾ ਦੀ ਜੂਆ ਕਰਾਉਂਦੇ ਨਹੀਂ ਤੇ ਜਾ ਕੇ ਪਰਚਾ ਕਰਕੇ ਬੰਦ ਕਰ ਦੇਣਗੇ ਦੂਸਰੇ ਦਿਨ ਉਹ ਫਿਰ ਜੇ ਨਾ ਦਿਓਗੇ ਸਜ਼ੀਦ ਪੁਲਿਸ ਵਾਲੇ ਥੋੜੇ ਨੇ ਉਹ ਸਜ਼ੀਦ ਨੇ ਕੀ ਸਮਝੋ ਉਹਨਾਂ ਨੂੰ ਪਤਾ ਹੀ ਹੈਗਾ ਵੀ ਗਰੀਬ ਆਦਮੀ ਰੋਟੀ ਕਿਸ ਤਰ੍ਹਾਂ ਕਮਾਉਂਦਾ ਹੈਗਾ ਤੇ ਅਸੀਂ ਕਿਹਦੇ ਕੋਲ ਮੰਗਣ ਆਏ ਨੇ ਮੰਗਣਾ ਵੀ ਬੰਦੇ ਨੂੰ ਕਿਸੇ ਬੰਦੇ ਕੋਲ ਚਾਹੀਦਾ ₹200 ਦੀ ਕਿਹੜੀ ਕਾਹ ਦੇ ਅੰਬਰ ਉਹ ਸ਼ਾਲਬਾਗ ਥਾਣਾ ਹੈ ਸ਼ਾਲਬਾਗ ਥਾਣੇ ਤੋਂ ਉਹਨੇ ਗਿੱਕ ਮਾਰ ਕੇ ਇੱਥੇ ਆਣਾ ਹੈ ਤੋਂ ਉਹਨੇ ਵਾਪਸ ₹200 ਲੈ ਕੇ ਵਾਪਸ ਜਾਣਾ ਹੈ ਉਹਨੂੰ ਪੁੱਛੇ ਤੈਨੂੰ ਤਨਖਾਹ ਨਹੀਂ ਮਿਲਦੀ ਪੁੱਛਣਾ ਸੀ ਉਹਨੂੰ ਮਿਲਦੀ ਏ ਉਹਨੂੰ ਸਾਡੇ ਪੈਸੇ ਦੀ ਮਿਲਦੀ ਤਨਖਾਹ ਉਹਨੂੰ ਨਾ ਦੇਈਏ ਦਸੀ ਡਾਲਾ ਲੈ ਕੇ ਰੇਟ ਪਾ ਦਿੰਦੇ ਨੇ ਬੱਚੇ ਬੱਚੇ ਚਲੇ ਜਾਂਦੇ ਉਹਨੂੰ ਕਹਿੰਦਾ ਸੀ ਤੂੰ ਕਿਹੜੀ ਇੱਟਾਂ ਲਾ ਕੇ ਕਮਾਈ ਕਰਨਾ ਪਿਆ ਦੇਖੋ ਮਜ਼ਦੂਰ ਤਪਕਾ ਖੋਤਾ ਇੱਟਾਂ ਲਾਂਦਾ ਗੱਲ ਤੇ ਸਾਰੀ ਇਹ ਹੀ ਹੈਗੀ ਕਿਹਾ ਸੀ ਉਹਨਾਂ ਨੂੰ ਜਿਹੜੀ ਆਈ ਹੈ ਨਾ ਹੁਣ ਇਹਨਾਂ ਨੂੰ ਕੋ ਚਾਰ ਕੰਮ ਕਰ ਲੈਣ ਨਹੀਂ ਤੇ ਨਿਕਲ ਜਾਣ ਕਿਹੜੇ ਕਿਹੜੇ ਚਾਰ ਕੰਮ ਦੱਸੋ ਇਸ ਹਕੂਮਤ ਚਾਰ ਕੰਮ ਇਹਨਾਂ ਨੂੰ ਕੋ ਕਰ ਲੋ ਇੱਕ ਗਰੀਬ ਆਦਮੀ ਦੀ ਆਟਾ ਜਿਹੜਾ ਉਹ ਆਪਣੀ ਜਗ੍ਹਾ ਤੇ ਲੈਣ ਆਟਾ ਆਪਣੀ ਜਗ੍ਹਾ ਤੇ ਲੈ ਇੱਕ ਬੱਤੀ ਸਹੀ ਕਰ ਲੈਣ ਇੱਕ ਗੈਸ ਸਹੀ ਕਰ ਲੈਣ ਗੈਸ ਸਸਤੀ ਇੱਕ ਕਿਉ ਸਹੀ ਕਰ ਲੈਣ ਚਾਰ ਚੀਜ਼ਾਂ ਜਿਹੜੀਆਂ ਜ਼ਰੂਰੀ ਹੈਗੀਆਂ ਨੇ ਜੇ ਇਹਨਾਂ ਨੇ ਹਕੂਮਤ ਕਰਨੀ ਹੈ ਨਹੀਂ ਤੇ ਇਹ ਗੈਪ ਹੋ ਜਾਣ ਸਾਨੂੰ ਦੂਰ ਦੂਰ ਵੀ ਨਜ਼ਰ ਨਾ
ਉਹ ਸਿਫਾਰਿਸ਼ ਤੋਂ ਬਗੈਰ ਕੰਮ ਕੋਈ ਨਹੀਂ ਹੁੰਦਾ ਹਸਪੀਟਲਾਂ ਦੇ ਵਿੱਚ। ਕਿਹੜਾ ਬੰਦਾ ਜਿਹੜਾ ਕਹੇ ਮੈਨੂੰ ਹੁਣੇ ਮੇਰੇ ਸਾਹਮਣੇ ਆਵੇ ਜਿਹੜਾ ਕਹੇ ਮੇਰਾ ਐਵੇਂ ਕੰਮ ਹੋ ਗਿਆ। ਕਹਿੰਦੇ ਪਏ ਹੁਣ ਅਸੀਂ ਸਹੀ ਕਰਾ ਦਾਂਗੇ ਇਹਨਾਂ ਗੱਲੋਂ ਅਸੀਂ ਖਿੱਚ ਕੇ ਰੱਖਾਂਗੇ। ਇਹਨਾਂ ਨੇ ਕਿੱਥੇ ਸਹੀ ਕਰਨਾ, ਇਹਨਾਂ ਨੇ ਸਾਰਾ ਕੁਝ ਖਾਣਾ ਹੈ। ਅੱਗੇ ਇਹਨਾਂ ਨੇ 16 ਮਹੀਨੇ ਜਿਹੜਾ ਖਾਧਾ ਹੈ ਨਾ, ਹੁਣ ਮਜ਼ੀਦ ਵੱਡਾ ਇਹਨਾਂ ਨੇ ਕਬਲਾ ਮਾਰ ਕੇ ਤੇ ਇਥੋਂ ਗਾਇਬ ਹੋਣਾ। ਬਸ ਹੋਰ ਕੁਝ ਵੀ ਨਹੀਂ ਆ ਕਰ ਸਕਦਾ। ਅੱਜ ਉਹ ਕੈਂਸਰ ਹਸਪਤਾਲ ਲਈ ਜ਼ਮੀਨ ਵੇਖਣਗੇ ਇਹ ਸੀਐਮ ਸਾਹਿਬਾ, ਕੈਂਸਰ ਹਸਪਤਾਲ ਬਣਾ ਲੱਗੇ ਨੇ ਲਾਹੌਰ 'ਚ, ਜ਼ਮੀਨ ਵੇਖਣਗੇ ਨੇ। ਅੱਜ ਦਾਖਲ ਹੋਏ ਨੇ ਉੱਥੇ, ਉਹ ਆਪ ਹੀ ਦਾਖਲ ਹੋਏ ਨੇ। ਮੈਂ ਤਾਂ ਕਹਿਣਾ ਜਿੰਨਾ ਕੁ ਗਰੀਬ ਆਦਮੀ ਦਾ ਖੂਨ ਚੂਸਿਆ ਨਾ, ਕੈਂਸਰ ਹਸਪਤਾਲ ਇਹ ਆਪ ਜਾਨ ਵਾਰੀ ਵਾਰੀ ਸੇ। ਬਸ ਸਾਡੇ ਕੋਲ ਹੁੰਦਾ ਕਿੰਨਾ ਨੂੰ ਹੈ ਕੈਂਸਰ, ਕਿੰਨਾ ਨੂੰ ਹੁੰਦਾ? ਗਰੀਬ ਬੰਦੇ ਨੂੰ ਨਹੀਂ ਹੁੰਦਾ, ਅਮੀਰ ਬੰਦਿਆਂ ਨੂੰ ਹੁੰਦੇ ਨੇ ਕੈਂਸਰ। ਇਹ ਆਪਣੇ ਹੱਥੇ ਬਣਾ ਰਹੇ ਨੇ। ਗਰੀਬ ਬੰਦਾ ਭੁੱਖਾ ਹੀ ਮਰ ਜਾਂਦਾ ਹੈਗਾ, ਉਹ ਬਿਮਾਰੀ ਨਾਲ ਹੀ ਮਰਦਾ ਹੈਗਾ। ਯਾਰ ਸਾਡੇ ਬੱਚਿਆਂ ਦੀ ਤਾਲੀਮਾਂ ਵੀ ਯਾਰ ਤਾਲੀਮ ਵੀ ਦੇ ਰਹੀਆਂ ਨੇ। ਮਹੀਨੇ ਦੀ ਤਨਖਾਹ ਲੈਂਦਾ 1,00,000 ਰੁਪਿਆ, ਕੀ ਸਮਝਦੇ ਉਹਨੂੰ? 2,00,000 ਰੁਪਿਆ ਮਹੀਨੇ ਦਾ ਬਿੱਲ ਆਏ, ਉਹ ਬੱਚੇ ਯਤੀਮਖਾਨੇ ਭੇਜ ਦੇਵੇ ਆਪਣੇ, ਜਾਂ ਇਹਨਾਂ ਦੇ ਘਰ ਭੇਜ ਦੇਵੇ। ਯਾਰ ਤੁਸੀਂ ਦੇ ਇਹਨਾਂ ਨੂੰ ਪਾਲੋ ਤੇ ਅਸੀਂ ਜ਼ਰਾ ਤੁਹਾਡਾ ਬਿੱਲ ਤਾਂ ਬੜੀ ਵੱਡੀ ਗੱਲ ਕੀਤੀ ਭਾਈ। ਸਹੀ ਕਹਿ ਰਹੇ ਨਾ, ਮੇਰੇ ਖਿਆਲ ਨਾਲ ਲੋਕੀ ਆਪਣੇ ਬੱਚੇ ਤਾਂ ਨਹੀਂ ਸਕੂਲੇ ਪੜਾਉਂਦੇ ਪਏ। ਇੱਕ ਬੱਚਾ ਬਾਬਾ ਜੀ, ਇੱਕ ਬੰਦਾ 30,000 ਰੁਪਿਆ ਮਹੀਨਾ ਕਮਾਉਂਦਾ, ਉਹਨੂੰ 60,000 ਰੁਪਿਆ ਬਿੱਲ ਪਾਉਣ ਦਾ ਮਕਸਦ ਕੀ ਹੈ ਇਹਨਾਂ ਦਾ? ਇਹਨਾਂ ਨੂੰ ਨਹੀਂ ਪਤਾ ਵੀ ਅਸੀਂ ਜ਼ਿਆਦਤੀ ਕਰਨੇ ਪਏ ਆ। ਜ਼ਿਆਦਤੀ ਹੈ ਦਰਅਸਲ, ਇੱਕ ਬੰਦੇ ਨੂੰ ਆਉਂਦਾ ਹੀ 800 ਰੁਪਿਆ ਬਿੱਲ ਹੈ, 1,500 ਆ ਗਿਆ, 2,000 ਆ ਗਿਆ, 5,000 ਆ ਗਿਆ, 40,000 ਬਿੱਲ ਦਾ ਮਕਸਦ? ਖੁਦਾ ਦਾ ਖੋਫ ਖਾਣੀ ਯਾਰ, ਖੁਦਾ ਦਾ ਖੋਫ ਖਾਣ। ਕੋਈ ਮਰੀਮ ਨਵਾਜ਼ ਉਹਨਾਂ ਕੋਲ ਹੀ ਜਾ ਰਹੀ ਹੈ ਜਿਨ੍ਹਾਂ ਦੀ 1,00,000 ਰੁਪਈਆ ਤਨਖਾਹ, ਉਹਨਾਂ ਕੋਲ ਜਾ ਕੇ ਪੁੱਛਦੀ ਪਈ ਹਾਂਜੀ ਤੁਹਾਨੂੰ ਕੀ ਮਸਲਾ ਹੈ, ਤਨਖਾਹ ਦੇ ਰਹੇ ਨੇ ਟਾਈਮ ਨਾਲ ਦੇ ਰਹੇ? ਹਾਂਜੀ ਟਾਈਮ ਨਾਲ ਦੇ ਰਹੇ ਨੇ, ਉਹਨਾਂ ਕੋਲ ਜਾ ਰਹੀ ਹੈ, ਸਰਕਾਰੀ ਦਫ਼ਤਰ ਜਾ ਰਹੇ ਆ। ਹਾਂਜੀ ਉਹਨਾਂ ਦੇ ਦਫ਼ਤਰਾਂ 'ਚ ਜਾ ਰਹੇ, ਸਾਡੇ ਕੋਲ ਆਉਣ, ਮਜ਼ਦੂਰਾਂ ਕੋਲ ਆਉਣ, ਮਜ਼ਦੂਰਾਂ ਕੋਲ ਪੁੱਛਣ ਕਿੰਨੀ ਤਨਖਾਹ ਕਿੰਨੀ ਦਿਹਾੜੀ ਹੈ, ਤੁਸੀਂ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ, ਤੇ ਮਜ਼ਦੂਰਾਂ ਕੋਲ ਨਹੀਂ ਆ ਰਹੀ ਹੈ। ਹੁਣ ਸਰਕਾਰੀ ਦਫ਼ਤਰਾਂ 'ਚ ਜਿਨ੍ਹਾਂ ਦੀ 2-2, 2.5-2.5 ਲੱਖ ਰੁਪਈਆ ਤਨਖਾਹ ਹੈ, ਉਹਨਾਂ ਕੋਲ ਬਾਰ ਬਾਰ ਜਾ ਰਹੀ। ਉਹ ਇੱਧਰ ਆ ਕੇ ਪੁੱਛਣਾ ਤੁਹਾਡੇ ਬੱਚੇ ਪੜ੍ਹਦੇ ਨੇ ਕਿਹੜੇ ਸਕੂਲੇ ਪੜ੍ਹਦੇ ਨੇ, ਪੁੱਛਣਾ ਨਹੀਂ ਚਾਹੀਦਾ? ਹਾਂਜੀ ਪੜ੍ਹਦੇ ਨੇ ਬੱਚੇ ਤੁਹਾਡੇ? ਹਾਂਜੀ ਪੜ੍ਹਾਉਂਦੇ ਹੋ ਬੱਚੇ? ਹਾਂਜੀ ਸਕੂਲ ਕਿਹੜੇ ਸਕੂਲ? ਸਰਕਾਰੀ ਸਕੂਲ। ਸਰਕਾਰੀ ਸਕੂਲ ਤੇ ਕੀ ਤਾਲੀਮ ਹੈ ਉੱਥੇ ਸਰਕਾਰੀ ਸਕੂਲ 'ਚ? ਕੁਛ ਵੀ ਨਹੀਂ, ਬਸ ਦਿਲ ਨੂੰ ਐ ਵੀ ਫਾਰਮੈਲਿਟੀਆਂ ਪੂਰੀਆਂ ਕਰੀ ਜਾ ਰਹੇ ਨੇ। ਅਸੀਂ ਆਪਣੇ ਦਿਲ ਨੂੰ ਇਹ ਸਮਝਾਇਆ ਵੀ ਸਾਡੇ ਬੱਚੇ ਸਕੂਲ ਜਾ ਰਹੇ ਨੇ, ਬਸ ਹੋਰ ਕੋਈ ਚੱਕਰ ਹੀ ਨਹੀਂਗਾ। ਕੀ ਸਮਝਦੇ, ਨਾ ਬੰਦਾ ਇਹਨਾਂ ਦੀਆਂ ਫੀਸਾਂ ਭਰ ਸਕਦਾ, ਨਾ ਇਹਨਾਂ ਦੀਆਂ ਕਿਤਾਬਾਂ ਦਾ ਭਾਰ ਚੁੱਕ ਸਕਦਾ, ਕਹਿਣ ਦਾ ਮਕਸਦ ਹੈ ਕੋਈ ਚੱਕਰ ਹੀ ਨਹੀਂਗਾ। ਇਹਨਾਂ ਨੇ ਛੱਡੇ ਨਹੀਂ ਕਿਸੇ ਨੂੰ ਕਿਸੇ ਭਾ ਦਾ। ਇਹ ਲੋ ਹੁਣੇ ਬੱਚੇ ਕੋਲ ਪੁੱਛਦੇ ਨੇ ਕਿ ਤਾਲੀਮ ਦਾ ਮਿਆਰ ਕੀ ਹੈ, ਹੁਣੇ ਪਤਾ ਲੱਗ ਜਾਏਗਾ ਜੀ। ਇਹ ਦੇਖੋ ਬੇਟਾ, ਇਹ ਹੁਣ ਸਵਾਲ ਹੋਣ ਲੱਗਾ ਜੇ, ਜਿਹੜਾ ਸਾਨੂੰ ਵੀ ਪਤਾ, ਤੁਹਾਨੂੰ ਸਾਰਿਆਂ ਨੂੰ ਪਤਾ, ਸਕੂਲ 'ਚ ਬਚਪਨ 'ਚ ਸਿਖਾਇਆ ਜਾਂਦਾ। ਆਪਕੋ ਪਤਾ ਹੈ ਪਾਕਿਸਤਾਨ ਕਿਸਨੇ ਬਣਾਇਆ ਥਾ? ਦੇਖੋ ਅੱਲਾਹ ਤਾਲਾ ਨੇ ਆਇਆ ਬੱਚੇ ਨੂੰ ਨਹੀਂ ਪਤਾ ਇਹਦੀ ਤਾਲੀਮ ਦਾ ਕੀ ਹਾਲ ਹੈ। ਹਾਂ ਕਿਉਂਕਿ ਇਹ ਦੱਸਣਾ ਉਸਤਾਦ ਨੇ ਸੀ, ਇਹ ਲੋਕਾਂ ਦਾ ਗਵਰਨਮੈਂਟ ਨੂੰ ਧਿਆਨ ਦੇਣਾ ਚਾਹੀਦਾ ਵਾ ਜਿਹੜੀ ਦਸਗਾ ਬਣੀ ਹੈ। ਤੁਸੀਂ ਜਾ ਕੇ ਸ਼ਹਿਰ 'ਚ ਵੇਖੋ, ਐਡੇ ਬੱਚੇ ਨੂੰ ਪੁੱਛੋ, ਤੁਹਾਨੂੰ ਹਰ ਇੱਕ ਚੀਜ਼ ਦੱਸੇਗਾ, ਉਰਦੂ ਹੀ ਦੱਸੇਗਾ, ਇੱਥੇ ਕਿਸੇ ਨੂੰ ਪਤਾ ਨਹੀਂ ਉਰਦੂ ਵੀ ਦੱਸੇਗਾ। ਹਾਂਜੀ ਤੇ ਐਡੇ ਬੱਚੇ ਨੂੰ ਦੇਖੋ ਕਿੰਨਾ ਵੱਡਾ ਬੱਚਾ ਮਾਸ਼ਾਅੱਲਾ ਆ ਖੜੇ ਨੇ ਦੋ, ਕਿਸੇ ਨੂੰ ਵੀ ਪੁੱਛ ਲਓ ਇਹਨਾਂ ਨੂੰ ਪਤਾ ਨਹੀਂ ਹੋਣਾ ਕਦੋਂ ਪਾਕਿਸਤਾਨ ਬਣਿਆ ਸੀ, ਕਿੰਨੇ ਬਣਾਇਆ ਸੀ, ਕੀ ਪਾਕਿਸਤਾਨ 'ਚ ਹੋ ਰਿਹਾ ਇਹ ਚੀਜ਼ 'ਚ। ਆਪਕੋ ਪਤਾ ਨਹੀਂ? ਪਤਾ ਟੀਚਰ ਨੇ ਨਹੀਂ ਬਤਾਇਆ ਥਾ ਆਪਕੋ? ਕਭੀ ਵੀ ਨਹੀਂ ਬਤਾਇਆ? ਕੌਨ ਸੀ ਕਲਾਸ ਹੈ ਮੇਰਾ ਬੇਟਾ? ਉਹਨੇ ਇਹ ਬੱਚਿਆਂ ਦਾ ਕਸੂਰ ਨਹੀਂ ਗਾ ਜੇ, ਇਹ ਬੱਚਿਆਂ ਦਾ ਕਸੂਰ ਹੈਗਾ। ਸਰਕਾਰੀ ਸਕੂਲ 'ਚ? ਗਵਰਨਮੈਂਟ ਸਕੂਲ ਦੇ ਵਿੱਚ ਉਸਤਾਦ ਨਹੀਂ ਆਉਂਦਾ ਉੱਥੇ? ਉਸਤਾਦ ਆਉਂਦਾ ਜੀ, ਬਸ ਮੈਲ ਵੇਦਾ ਰਹਿੰਦਾ, ਫੇਸਬੁੱਕ ਵੇਦਾ ਬਸ। ਉਹਨੂੰ ਕੋ ਮੈਨੂੰ ਪੜਾਣਾ ਹੀ ਕਿਹਾ ਨਹੀਂ ਸੀ? ਉਹਨੂੰ ਉਰਦੂ ਪੜਾਉਂਦਾ? ਉਰਦੂ ਫੀਸ ਕਿੰਨੀ ਹੈ? ਉਰਦੂ ਪੜਾਉਂਦਾ 20 ਰੁਪਏ? 20 ਰੁਪਏ ਫੀਸ ਹੈਗੀ ਤੇ ਉੱਤੇ ਕੀ ਪੜਨਾ ਕਿਸੇ ਨੇ? ਗੱਲ ਤੇ ਹੈਗੀ ਹੈ, ਠੀਕ ਹੈ ਕਿ ਨਹੀਂ? ਉਹਨਾਂ ਦੀ ਤੇ ਫੀਸ ਹੋਇਆ ਤੇ ਬੰਦਾ ਬਾਹਰ ਸੇ ਜਿੱਥੇ ਹੋਵੇ ਕੋਈ ਹੋਵੇ ਕਿ 3-4,000 ਰੁਪਏ ਫੀਸ, ਜਿੱਥੇ ਸਹੀ ਤਾਲੀਮ ਹੁੰਦੀ ਬੰਦਾ ਉੱਥੇ ਆ ਕੇ ਪੜੇ। ਉਰਦੂ ਪੜਾਉਂਦੇ ਨੇ ਉਹ? ਗੱਲ ਨਹੀਂ ਗੱਲ ਸਹੀ ਕਰ ਰਿਹਾ ਪੁੱਤਰ, ਹੱਸਣ ਵਾਲੀ ਗੱਲ ਨਹੀਂ ਗੀ, ਹੋਰ ਗੱਲ ਹੋ ਰਹੀ ਹੈ। ਬੰਦਾ ਬਿਲਕੁਲ ਨਹੀਂ ਤੋਰ ਸਕਦਾ ਕਿ ਰੋਟੀ ਰੋਟੀ ਖਾਣਾ ਕੋਈ ਇੱਕ ਟਾਈਮ ਦੀ ਰੋਟੀ ਲੱਭੇ ਲੱਭੇ ਨਾ ਲੱਭੇ, ਬੰਦਾ ਸਕੂਲ ਪੜਦਾ ਹੈ
ਕਿਉਂ ਨੂੰ ਕੀ ਕਹਿੰਦੇ ਸਰ ਕਹਿੰਦੇ ਹੋ ਜਿਹੜਾ ਸਕੂਲ ਦੇ ਵਿੱਚ ਹੁੰਦਾ ਹੈ ਉਸਤਾਦ ਕਹਿੰਦੇ ਹੋ ਕੀ ਕਹਿੰਦੇ ਉਸਤਾਦ ਕਹਿਣਾ ਪੈਂਦਾ ਹੁਣ ਕਿਉਂ ਸਰ ਕਿਉਂ ਨਹੀਂ ਕਹਿੰਦੇ ਸਾਰੇ ਉਸਤਾਦ ਸਾਰੇ ਸਰ ਇੱਕੋ ਹੀ ਹੁੰਦੇ ਨੇ ਸਰ ਉਸਤਾਦ ਤੇ ਉਹ ਉਸਤਾਦ ਪੜਾਉਂਦੇ ਨੇ ਜਿਹੜੇ ਸਕੂਲ ਦੇ ਵਿੱਚ ਹੈਗੇ ਨੇ ਜਿਵੇਂ ਛੋਟਾ ਬਾਈ ਦੱਸਦਾ ਪਿਆ ਖਾਲੀ ਉਹ ਮੋਬਾਈਲ ਤੇ ਫੇਸਬੁੱਕ ਹੀ ਬਸ ਵੇਖਦੇ ਨੇ ਕਿਉਂ ਕੁਛ ਟਿਕਟੋਕ ਤੇ ਫੇਸਬੁੱਕ ਦੇਖੀ ਜਾਂਦੇ ਨੇ ਤੇ ਬਾਅਦ ਚੋਂ ਕਹਿੰਦੇ ਜਾਓ ਘਰ ਚਲੇ ਜਾਓ ਹਾਂਜੀ ਤੇ ਜਦੋਂ ਹੁਣ ਤਾਲੀਮ ਦਾ ਜਦੋਂ ਮੈਟ੍ਰਿਕ ਦਾ ਇਮਤਿਹਾਨ ਹੋਣਾ ਪਤਾ ਹੈ ਹਾਂਜੀ ਉਦੋਂ ਤਿਆਰੀ ਫਿਰ ਕਰ ਸਕੋਗੇ 4 ਸਾਲ ਹੈਗੇ ਨੇ ਹਾਲੇ ਤੇ ਨਹੀਂ ਨਹੀਂ ਇਹ ਯਾਦ ਹੀ ਸਾਨੂੰ ਹੁੰਦਾ ਕੁਛ ਵੀ ਦਿਲ ਕਰਦਾ ਸਕੂਲ ਚੰਗਾ ਹੋਵੇ ਸਾਡਾ ਹਾਂ ਹੁੰਦਾ ਬਿਲਕੁਲ ਸਕੂਲ ਦੇ ਵਿੱਚ ਜਿਹੜਾ ਪਾਣੀ ਜਿਹੜਾ ਪੀਣ ਵਾਲਾ ਹੈਗਾ ਉਹ ਸਾਫ਼ ਹੈਗਾ ਆਹੋ ਟੂਟੀਆਂ ਟੂਟੀਆਂ ਲੱਗੀਆਂ ਨੇ ਹਾਂਜੀ ਟੈਂਕੀ ਲੱਗੀ ਆ ਫਿਲਟਰ ਫੁਲਟਰ ਲੱਗਿਆ ਫਿਲਟਰ ਫਿਲਟਰ ਗੰਦਾ ਪਾਣੀ ਗੰਦਾ ਹੀ ਪਾਣੀ ਹੈਗਾ ਗੰਦਾ ਪੀ ਜਾਂਦੇ ਹੋ ਯਾਰ ਨਹੀਂ ਬੋਤਲਾਂ ਨਾਲ ਲੈ ਆਈ ਜਾਣੀ ਪਾਣੀ ਕਰੋ ਤੇ ਘਰ ਵੀ ਤਾਂ ਸਾਫ਼ ਪਾਣੀ ਨਹੀਂ ਆਉਂਦਾ ਦੇਖੋ ਮੈਂ ਬੱਚੇ ਨਾਲ ਪਤਾ ਕੀ ਪੁੱਛ ਰਿਹਾ ਇਹ ਮੁਸਤਕਬਲ ਜਿਹੜਾ ਤੁਹਾਡਾ 80 ਉਮਰਾਂ ਲਗਾ ਦਿੱਤੀਆਂ ਨੇ ਕਿੰਨਾ ਪੰਪ ਲੋਏ ਉਹਨਾਂ ਦਾ ਪਾਣੀ ਸਾਫ਼ ਹੈ ਕਿੰਨਾ ਤੇ ਉੰਜਾ ਆ ਰਿਹਾ ਉਹ ਗੰਦਾ ਪਾਣੀ ਆ ਰਿਹਾ ਪੰਪ ਉਹ ਡੰਗੀ ਪੰਪ ਲਾਏ ਨੇ ਨਹੀਂ ਆ ਦੂਜੇ ਵੱਡੇ ਪੰਪ ਉਹ ਆਪਣਾ ਟਰਪੈਣਾ ਲਾਈਆਂ ਨੇ ਬਿਜਲੀ ਬੋਰ ਕੀਤਾ ਤੇ ਭਾਂ ਜਿਹੜਾ ਬੋਰ ਕੀਤਾ ਥੱਲੇ ਤੇ ਗਰਗੀਆਂ ਨੇ ਹਾਂਜੀ ਉਹ ਗੰਦਾ ਪਾਣੀ ਆ ਰਿਹਾ ਗੰਦਾ ਪਾਣੀ ਫੇਰ ਤੁਹਾਡੇ ਕੋਲ ਜੇ ਉਹ ਕੱਪੜੇ ਵੀ ਧੋਈਏ ਮੈਲੇ ਨਹੀਂ ਸਾਫ਼ ਨਹੀਂ ਹੁੰਦੇ ਤੇ ਫਿਰ ਉਹ ਪੀਂਦੇ ਹੋ ਭਾਈ ਪੀਣਾ ਪੈਂਦਾ ਮਜਬੂਰੀ ਹੈ ਕੀ ਕਰੀਏ ਯਾਰ ਗੰਦਾ ਜ਼ਹਿਰ ਪੀਂਦੇ ਪਿਓ ਭਾਂ ਤੁਸੀਂ ਬਾਦਸ਼ਾਹ ਹੋਣਗੇ ਤੇ ਘਰ ਦੀ ਹੋਣਗੇ ਸਾਡੇ ਥੋੜਾ ਬਾਦਸ਼ਾਹ ਨੇ ਜ਼ਿੰਦਗੀ ਗੁਜ਼ਾਰਨੇ ਤੇ ਜਾਨਵਰਾਂ ਦਾ ਕੋਈ ਰਿਸ਼ਤਾ ਨਹੀਂ ਆਂਦਾ ਕਹਿੰਦੇ ਨੇ ਗੰਦਾ ਮੱਲਾ ਹੈ ਲੱਭ ਕੀ ਦੱਸਦਾ ਸਾਨੂੰ ਬਿੱਲ ਆ ਗਿਆ ਢਿੱਡ ਨਹੀਂ ਪੂਰੇ ਹੁੰਦੇ ਤੇ ਬਿੱਲ ਕਿੱਥੇ ਤਰਨੇ ਨੇ ਮੋਬਾਈਲ ਵੇਚ ਕੇ ਫੇਰ ਬਿੱਲ ਧਾਰਨਾ ਪਿਆ ਅਸੀਂ ਵੋਟ ਨਹੀਂ ਸੀ ਪਾਉਂਦੇ ਸਾਡੇ ਕੋ ਪਾਏ ਗਏ ਨੇ ਵੋਟ ਹੀ ਨਹੀਂ ਪਾਇਆ ਕਿਸੇ ਨੇ ਇਹ ਕਿਵੇਂ ਆ ਗਏ ਨੇ ਕੋਈ ਪੁੱਛਣ ਵਾਲਾ ਨਹੀਂ ਇੱਥੇ ਖਾਣ ਵਸ ਖਾਣ ਵਾਲੇ ਨੇ ਗਵਰਨਮੈਂਟ ਦੀ ਕੋਈ ਵੀ ਦਾਰ ਹੈ ਸਭ ਚੋਰ ਨੇ ਤਾਂ ਵਾਰੀ ਆਂਦੇ ਨਵਾਜ਼ ਸ਼ਰੀਫ ਨੂੰ ਦਵਾ ਵੋਟ ਅਸੀਂ ਇੰਜ ਕਰਦਾਂਗੇ ਆਹ ਕਰਦਾਂਗੇ ਆਸ਼ੀਸ਼ ਸਾਹਿਬ ਨੇ ਖਾਣਾ ਖਰਾਬ ਕਰ ਦਿੱਤਾ ਗਰੀਬ ਬੰਦੇ ਨੂੰ ਜ਼ਹਿਰ ਦੇ ਦੇਣਾ ਜਦੋਂ ਦੇ ਆਏ ਨੇ ਉਦੋਂ ਦੇ ਪਾਕਿਸਤਾਨ ਦੇ ਦਿਨ ਖਰਾਬ ਹੋ ਗਏ ਨੇ ਯਕੀਨ ਮੰਨੋ ਗਰੀਬ ਆਦਮੀ ਦੇ ਮਰਨ ਨਾਲ ਹੋਇਆ ਪਿਆ ਗੈਪ ਹੋ ਜਾਣ ਸਾਨੂੰ ਦੂਰ ਦੂਰ ਵੀ ਨਜ਼ਰ ਨਾ ਇਹਨਾਂ ਨੂੰ ਨਹੀਂ ਪਤਾ ਅਸੀਂ ਜ਼ਿਆਦਤੀ ਕਰਨੇ ਪਏ 16 ਮਹੀਨੇ ਦੀ ਹਕੂਮਤ ਆਈ ਇਹਨਾਂ ਨੇ ਬੇੜਾ ਗਰਕ ਕਰ ਦਿੱਤਾ ਇਹ ਜਨਮਨ ਚੋਰ ਹੈਗੇ ਇਹਨਾਂ ਨੂੰ ਮੈਂ ਕਿਹਾ ਸੀ ਕਿ ਯਾਰ ਮੈਨੂੰ ਲੈਸ਼ਨ ਵਾਲੇ ਖਰਾਰ ਦੋ ਇਹ ਗਲੀਆਂ ਗੁਲੀਆਂ ਇਹਨਾਂ ਨੇ ਹੋ ਸਕਦਾ ਬੰਦਾ ਆਮ ਖਲੋ ਸਕਦਾ ਹੈ ਇਹ ਗੱਲ ਮਜ਼ਾਕ ਨਹੀਂ ਹੈਗੀ ਸਾਡੇ ਵਰਗਾ ਖਲੋ ਗਿਆ ਨਾ ਉਹਨਾਂ ਸਭ ਤੋਂ ਪਹਿਲੇ ਫੜ ਕੇ ਸਾਨੂੰ ਜੇਲ੍ਹ 'ਚ ਦੇਣਾ ਹੈ ਕਿਉਂ ਅਸੀਂ ਹੱਕ ਦੀ ਗੱਲ ਕਰਨੀ ਜਦੋਂ ਤੁਸੀਂ ਖਲੋ ਕੇ ਜਿੱਤ ਗਏ ਨਾ ਫਿਰ ਤੁਸੀਂ ਹਕੂਮਤ ਹੋ ਉਹ ਜੋ ਮਰਜ਼ੀ ਹੋ ਜਾਵੇ ਸਾਰਾ ਨਹੀਂ ਹੋ ਸਕਦਾ ਕੋਈ ਵੀ ਹੱਕ ਤੇ ਤੁਸੀਂ ਖਲੋਇਓ ਹੱਕ ਤੇ ਉਹਨਾਂ ਤੁਹਾਨੂੰ ਫੜ ਕੇ ਅੰਦਰ ਕਰ ਦੇਣਾ ਹੈ ਬੜਾ ਕੜਵਾ ਸੱਚ ਬੋਲਦੇ ਪਏ ਹੋ ਤੁਸੀਂ ਪਤਾ ਹਾਂਜੀ ਬੜਾ ਕੜਵਾ ਸੱਚ ਬੋਲਾਂਗੇ ਦੱਸਣਾ ਇਨਸ਼ਾਅੱਲਾ ਲੇਕਿਨ ਮੈਂ ਉਹੀ ਕਹਿਣਾ ਪਿਆ ਕਿ ਜਿਨ੍ਹਾਂ ਦੀ ਹਕੂਮਤ ਅਸ਼ਤੀ ਕਰ ਰਹੀਆਂ ਨੇ ਜਦੋਂ ਦੁਬਾਰਾ ਵੋਟ ਮੰਗਣ ਆਏ ਸਨ ਤੇ ਤੁਹਾਡੀਆਂ ਗਲਤੀਆਂ ਨਹੀਂ ਕਿ ਤੁਸੀਂ ਫੇਰ ਉਸੇ ਜਾ ਕੇ ਵੋਟ ਪਾਏ ਹੋ ਸਾਡੀਆਂ ਗਲਤੀਆਂ ਹੈ ਫੇਰ ਕਿਉਂ ਪਾਏ ਕਿਸੇ ਇਹਨਾਂ ਨੂੰ ਫੇਰ ਅੱਗੇ ਲਿਆਂਦੇ ਸਾਡੀ ਬਹੁਤ ਠੀਕ ਜਗ੍ਹਾ ਦੇ ਹੀ ਪਾਵਾਂਗੇ ਲੇਕਿਨ ਐਸਟੈਬਲਿਸ਼ਮੈਂਟ ਕਰ ਕੀ ਰਹੀ ਹੈ ਸਰ ਉਹਨਾਂ ਦੀ ਹਕੂਮਤ ਬਣ ਗਈ ਨਾ ਕਿਹੜੀ ਹਕੂਮਤ ਬਣ ਗਈ ਹੈ ਉਹਨਾਂ ਤੇ ਵਜ਼ੀਰਾਂ ਦੀ ਹਕੂਮਤ ਦੇ ਵੋਟ ਚੋਰੀ ਕਰਕੇ ਕਿਸੇ ਨੇ ਵੋਟ ਉਹਨਾਂ ਨੂੰ ਪਾਇਆ ਹੀ ਨਹੀਂ ਵੋਟ ਇਮਰਾਨ ਖਾਨ ਨੂੰ ਪਾਇਆ ਲੇਕਿਨ ਉਹ ਕਿਸੇ ਜਿੱਤ ਗਏ ਨੇ ਸਾਰਿਆਂ ਨਜ਼ਰ ਆਣ ਡਿਆ ਆਵਾਮ ਨੇ ਆਪਣਾ ਮੈਂਡੇਟ ਦੇ ਦਿੱਤਾ ਜਿਹਨੂੰ ਦੇਣਾ ਸੀ ਲੇਕਿਨ ਸਾਡੀ ਅਗਰ ਠੀਕ ਨਹੀਂ ਨਾ ਹੋਏਗੀ ਮੁਲਕ ਨਹੀਂ ਠੀਕ ਹੋ ਸਕਦਾ ਜਿੰਨਾ ਪੈਸਾ ਆਉਂਦਾ ਸਾਰਿਆਂ ਖਾ ਜਾਂਦੇ ਨੇ ਅੱਜ ਕੱਲ੍ਹ ਇੰਨਾ ਕਰਜ਼ਾ ਲਿਆ ਕਿਹੜੇ ਗਰੀਬ ਤੇ ਲਾਇਆ ਉਹ ਕਹਿੰਦੇ ਕਿ ਅਸੀਂ ਕਰਜ਼ਾ ਲੈਂਦੇ ਹੀ ਤੁਹਾਡੇ ਲਈ ਗਏ ਆ ਕਿੱਥੇ ਹੈ ਕਹਿੰਦੇ ਕਿੱਥੇ ਹੈ ਅਸੀਂ ਨੇ ਭਾਈ ਕਿੱਥੇ ਹੈ ਕੁਝ ਦਿਨ ਪਹਿਲੇ ਇਛਰੀ ਵਾਕਿਆ ਹੋਇਆ ਦੇਖਿਆ ਤੁਸੀਂ ਹਾਂਜੀ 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 ਭਾਈ ਤਾਲੀਮ ਦੀ ਕਮੀ ਹੈ ਨਾ ਤਾਲੀਮ ਦੀ ਕਮੀ ਹੈ ਇਹ ਬਹੁਤ ਪਿਆਰੀ ਗੱਲ ਕਰਤੀ ਜੇ ਕੋਈ ਅਰਬੀ ਪੜਿਆ ਹੁੰਦਾ ਹੁਣ ਅਸੀਂ ਉਹਦੇ ਤੇ ਗੱਲ ਕਰਾਂਗੇ ਨਾ ਤੇ ਅਸੀਂ ਕਹਾਂਗੇ ਜੀ ਇਹ ਮੀਡੀਆ ਲਈ ਖਰਾਬ ਹੈਗੇ ਨੇ ਨਹੀਂ ਜੀ ਇਹ ਇਸਲਾਮ ਦੂਰ ਕਰਦੇ ਨੇ ਦੇਖੋ ਇਲਮ ਦੀ ਕਮੀ ਤਾਲੀਮ ਦੀ ਕਮੀ ਪਾਕਿਸਤਾਨ ਚ ਸ਼ੌਰ ਹੈ ਹੀ ਨਹੀਂ ਸੀ ਹਾਂ ਇਹੀ ਅਸੀਂ ਅਰਬੀ ਸਿੱਖੀ ਹੁੰਦੀ ਹਾਂਜੀ ਸਾਨੂੰ ਪਤਾ ਹੁੰਦਾ ਹਲਵੇ ਦਾ ਮਤਲਬ ਖੂਬਸੂਰਤੀ ਹੁੰਦਾ ਹੈ ਜੀ ਅੰਗਰੇਜ਼ੀ ਸਿਖਾਉਣ ਦੀ ਕੋਸ਼ਿਸ਼ ਕਰਦੇ ਅਰਬੀ ਕਿਉਂ ਨਹੀਂ ਸਿਖਾਉਂਦੇ ਹਾਂ ਜਿਹੜੀ ਸਾਡੀ ਇਸਲਾਮੀ ਕਲਚਰ ਹੈ ਸਾਨੂੰ ਉਹ ਕਿਉਂ ਨਹੀਂ ਸਿਖਾਉਂਦੇ ਸਿਖਾਣਾ ਚਾਹੀਦਾ ਸਾਨੂੰ ਅਰਬੀ ਸਿਖਾਉਣਗੇ ਤੇ ਪੜਾਂਗੇ ਨਾ ਹੁਣ ਦੇਖੋ ਨਾ ਉੱਥੇ ਉਸ ਦਿਨ ਤਮਾਸ਼ਾ ਇੰਨਾ ਲੱਗਾ ਸੀ ਤੇ ਕੀ ਬਣਿਆ ਉਹਦਾ ਦੇਖੋ ਜਿਵੇਂ ਜੀ ਸਾਡੀ ਤਾਲੀਮ ਹੈਗੀ ਹੈ ਨਾ ਉਹ ਕੋਈ ਅਰਬੀ ਚ ਗਾਲਾਂ ਵੀ ਕੱਢ ਰਿਹਾ ਹੋਏਗਾ ਨਾ ਤੇ ਅਸੀਂ ਉਹ ਕੋ ਆਮਿਨ ਕਹਿ ਦੇਣਾ ਜੀ ਹਾਂਜੀ ਬਿਲਕੁਲ ਐਂਜੀ ਹੈ ਬੇਸ਼ੱਕ ਇਹ ਮਜ਼ਾਕ ਦੀ ਗੱਲ ਨਹੀਂ ਕਰ ਰਿਹਾ ਐਂਜੀ ਆ ਉਹ ਸਾਡੀ ਇੰਗਲਿਸ਼ ਨਹੀਂ ਸਹੀ ਤਰ੍ਹਾਂ ਆਂਦੀ ਉਰਦੂ ਨਹੀਂ ਠੀਕ ਆਂਦੀ ਤੇ ਇਲਾਕੇ ਦੇ ਵਿੱਚ ਜੋ ਹਾਲਾਤ ਨੇ ਪਾਣੀ ਦੇ ਗੈਸ ਦੇ ਪਾਣੀ ਗੈਸ ਯਕੀਨ ਮੰਨੋ ਗਰੀਬ ਆਦਮੀ ਦੇ ਮਰਨ ਨਾਲ ਹੋਇਆ ਪਿਆ ਅੱਲਾ ਹੀ ਇਹ ਚਲਾ ਰਿਹਾ ਇਹ ਕੁਛ ਨਹੀਂ ਕਰ ਰਿਹਾ ਹੁਣ ਗੈਸਾਂ ਦੇ ਬਿੱਲ ਨੂੰ ਲੱਖ ਲੱਖ ਰੁਪਏ ਆ ਗਏ ਹਾਂ ਉਹ ਸਿਰਫ ਐਕਟਿੰਗ ਕਰ ਰਹੀ ਏ ਦਫ਼ਤਰ ਜਾਂਦੀ ਉਹ ਸਿਰ ਤੋਂ ਦੁਪੱਟਾ ਹਿੱਲ ਗਿਆ ਉਹ ਸਹੀ ਕੀਤਾ ਬੜਾ ਕੁਝ ਮੈਂ ਕਰ ਲਿਆ ਜੀ ਸਾਨੂੰ ਸਾਰਾ ਕੁਝ ਨਜ਼ਰ ਆ ਰਿਹਾ ਇਹ ਦੇਖੋ
ਰਾਜ ਮਜ਼ਦੂਰ ਆਇਆ ਸੀ ਮੇਰੇ ਕੋਲ ਮਿਸਤਰੀ ਦੇ ਮਗਰ ਕੰਮ ਕਰਦਾ ਉਹ ਕਹਿੰਦਾ ਜੀ 1500 ਕਮਾਈ ਮੇਰੀ ਤੇ 20 ਦਿਨ ਤੋਂ ਮੇਰੀ ਕਮਾਈ ਨਹੀਂ ਹੁੰਦੀ ਦੂਜਾ ਸੀ ਉਹ ਕਹਿੰਦਾ 20 ਦਿਨ ਤੋਂ ਕਮਾਈ ਕੋਈ ਨਹੀਂ ਹੋਈ ਭਾਵੇਂ ਅਸੀਂ ਖੁਦ ਮਜ਼ਦੂਰ ਹਾਂ ਫੈਕਟਰੀਆਂ ਜਾਈਦਾ ਕੰਮ ਹੈਗਾ ਨਹੀਂ ਗਾ ਕੋਈ ਪਤਾ ਨਹੀਂ ਗਾ ਹੁਣ ਪਿੱਛੇ 30,000 ਰੁਪਇਆ ਬਿੱਲ ਆਇਆ ਹੁਣ ਗਰਮੀਆਂ ਆ ਗਈਆਂ ਤੇ ਹੁਣ ਬਿਜਲੀ ਦਾ ਬਿੱਲ ਜ਼ਿਆਦਾ ਆਏਗਾ ਉਸ ਵੇਲੇ ਰਮਜ਼ਾਨ ਆਣਾ ਹਾਲੇ ਹਾਂਜੀ ਹਾਲੇ ਤੁਹਾਡੀ ਅਦਰਕ ਸ਼ਾਰਟ ਹੋਣੀ ਜੇ ਔਰ ਕੀ ਸ਼ਾਰਟ ਹੁੰਦਾ ਦੱਸੋ ਮੈਨੂੰ ਅਦਰਕ ਸ਼ਾਰਟ ਉਸ ਤੋਂ ਬਾਅਦ ਨਿੰਬੂ ਸ਼ਾਰਟ ਪਤਾ ਕਿਹੜੀ ਕਿਹੜੀ ਜੀ ਸ਼ਾਰਟ ਹੋਏ ਜਿਹੜਾ ਹੁੰਦੇ ਆਟਾ ਆਟਾ ਉਹ ਆਟਾ ਮੇਰੇ ਖਿਆਲ ਤੁਹਾਨੂੰ ਮਿਲ ਜਾਏਗਾ ਮੁਫਤ ਜੋ ਪਹਿਲੇ ਮਿਲਿਆ ਸੀ ਸ਼ਬਾਸ਼ੀ ਖਾਨ ਦਿੱਤਾ ਸੀ 16 ਮਹੀਨੇ ਮਿਲਿਆ ਸੀ ਨਾ ਖਾ ਕੇ ਬਿਮਾਰ ਹੋਏ ਆ ਤੇ ਡਾਕਟਰਾਂ ਦੀ ਦਿਹਾੜੀਆਂ ਲੱਗੀਆਂ ਸਾਰਾ ਕੁਝ ਉਹਨਾਂ ਨੂੰ ਹੀ ਮਿਲਣਾ ਜੇ ਆਦਗੀ ਫਿਰ ਉਹ ਕੋਈ ਨਹੀਂ ਔਰ ਕੀ ਕਮੀ ਹੁੰਦੀ ਹੈ ਦਾ ਉਹ ਵੀ ਦੱਸ ਦਿਓ ਉਹ ਪਕੌੜੀਆਂ ਵੀ ਆਉਂਦੀਆਂ ਨੇ ਉਹ ਦਿਨਾਂ ਦੇ ਵਿੱਚ ਹੈ ਉਹ ਵੀ ਦੋ ਨੰਬਰ ਕੰਮ ਹੁੰਦਾ ਆਟੇ ਦੀ ਆਟੇ ਦੀ ਪਕੌੜੀ ਆਉਂਦੀ ਏ ਹੈ ਉਹ ਸਾਡੀਆਂ ਦਾਦੀਆਂ ਤੇ ਬਣਾਉਂਦੀਆਂ ਸਨ ਬੇਸਨ ਦੇ ਨਾਲ ਹਾਂ ਇਹ ਬਣਾਉਂਦੇ ਨੇ ਆਟੇ ਨਾਲ ਰੰਗ ਪਾ ਕੇ ਰੰਗ ਪਾ ਫੜਦਾ ਕੋਈ ਨਹੀਂ ਰੰਗ ਬਾਜੀ ਕਰਦੇ ਨੇ ਨਾ ਹਾਂ ਤੇ ਅਸੀਂ ਉਹੀ ਖਾਈ ਜਾਂਦੇ ਆ ਹਾਂਜੀ ਗੱਲ ਹੈਗੀ ਹੈ ਵੀ ਬੇਲੇ ਜਿਹੜੇ ਨੇ ਇਹਨਾਂ ਦਾ ਕੁਝ ਕਰੋ ਜਿਹੜੀ ਗੱਲ ਹੈਗੀ ਹੈ ਕਿਉਂਕਿ ਬਿੱਲ ਸਾਡੇ ਕੋਲ ਨਹੀਂ ਕਰਦੇ ਤੁਸੀਂ ਸਾਰੀ ਸਹੀ ਗੱਲਾਂ ਕੀਤੀਆਂ ਨੇ ਕਿੰਨੇ ਕਰਨਾ ਇਹਨਾਂ ਨੇ ਕਰਨਾ ਜਿਹੜੇ ਸਾਡੇ ਤੇ ਮਸੱਲਤ ਹੋ ਗਏ ਨੇ ਉਹ ਕਿੰਨੇ ਮਸੱਲਤ ਹੋਏ ਨੇ ਇਹ ਜਿਹੜੀ ਪੂਰੀ ਟੀਮ ਮਸੱਲਤ ਹੋ ਗਈ ਪੂਰਾ ਘਰ ਹੀ ਮਸੱਲਤ ਹੋ ਗਿਆ ਸਾਡੇ ਤੇ ਹੋਰ ਕੀ ਹੈ ਕਿਹੜੇ ਵਾਲਾ ਗੰਜਿਆਂ ਦਾ ਹੋਰ ਕਿਹੜਾ ਠੀਕ ਹੋ ਗਿਆ ਹੁਣ ਅੱਗੇ ਦੱਸੋ ਅੱਗੇ ਹੈਗਾ ਵੀ ਭਾਈ 1,30,000 ਰੁਪਏ ਬਿੱਲ ਆਇਆ ਸਾਨੂੰ ਕੀ ਸਮਝਦੇ ਹੋ ਅਸੀਂ ਉਹ ਨਹੀਂ ਤਾਰਿਆ ਹੈਗਾ ਕਿਉਂਕਿ ਉਹ 1,30,000 ਰੁਪਏ ਕਿੱਥੋਂ ਬਿੱਲ ਤਾਰੀ ਹੋਈ ਜਗਦਮ ਆ ਕੇ ਪਾਈਪ ਕੱਢ ਦੇਣਗੇ ਤੁਹਾਡਾ ਪਾਈਪ ਜਦੋਂ ਕੱਢਣਗੇ ਉਦੋਂ ਦੀ ਗੱਲ ਹੈਗੀ ਲੜਾਈ ਹੋਏਗੀ ਨਾ ਕਹਿਣ ਦਾ ਮਕਸਦ ਹੈ ਜਾਂ ਉਹਨਾਂ ਦੇ ਵਿੱਚੋਂ ਕੋਈ ਮਰ ਜਾਏਗਾ ਜਾਂ ਸਾਡੇ ਕੋਈ ਮਰ ਜਾਏਗਾ ਨਾ ਯਾਰ ਅੱਲਾ ਮਾਫੀ ਦੇ ਉਹ ਵੀ ਨੌਕਰੀ ਕਰਦੇ ਪਏ ਨੇ ਵਿਚਾਰੇ ਦੇਖੋ ਉਹ ਵੀ ਨੌਕਰੀ ਕਰਦੇ ਪਏ ਨੇ ਭਾਏ ਨੂੰ ਨੌਕਰੀ ਨਹੀਂ ਕਰ ਰਹੇ ਉਹ ਗੁਲਾਮੀ ਕਰ ਰਹੇ ਨੇ ਅਸੀਂ ਗੁਲਾਮੀ ਨਹੀਂ ਕਰ ਰਹੇ ਕੀ ਸਮਝਦੇ ਅਸੀਂ ਆ ਹੱਕ ਦੇਾਂਗੇ ਜਿਹੜਾ ਜਿੰਨੀ ਕੁ ਗੈਸ ਅਸੀਂ ਬਾਲੀ ਉਸ ਓਨੀ ਕੁ ਗੈਸ ਅਸੀਂ ਪੈਸਾ ਦੇਾਂਗੇ ਮਸਾਲੇ ਤੌਰ ਤੇ ਸਾਡਾ 15,000 ਰੁਪਏ ਬਿੱਲ ਆ ਰਿਹਾ ਸਾਨੂੰ 20,000 ਆਏਗਾ ਕੋਈ ਮਸਲਾ ਨਹੀਂ ਅਸੀਂ ਉਹਦਾ ਦੇਾਂਗੇ 1500 ਬਿੱਲ ਆ ਰਿਹਾ ਅਸੀਂ 15,000 ਦੇ ਸਕਨੇ ਆ ਅਸੀਂ 1,00,000 ਰੁਪਏ ਬਿੱਲ 15,000 ਵੀ ਉਦੋਂ ਦਵਾਂਗੇ ਨਾ ਕਿ ਜਦੋਂ ਅਸੀਂ ਬਾਲੀ ਹੈ ਹਾਂਜੀ ਇੱਕ ਗੈਸ ਹੀ ਨਹੀਂ ਬਾਲੀ ਕੀ ਸਮਝਦੇ ਹੋ ਗੈਸ ਵੀ ਆ ਜਾਂਦਾ ਤੇ ਫਿਰ ਵੀ ਅਸੀਂ ਗੈਸ ਆਂਦੀ ਨਹੀਂ ਕਹਿਣ ਦਾ ਮਸਲਾ 1500 ਬਿੱਲ ਹੈ ਤੇ 1500 ਦੀ ਜਗ੍ਹਾ ਤੇ ਅਸੀਂ 15,000 ਤੱਕ ਧਾਰ ਸਕਨੇ ਹੁਣ 1,00,000 ਰੁਪਏ ਆ ਜਾਏਗਾ ਉਹਨਾਂ ਅਸੀਂ ਬਾਲਿਆ ਵੀ ਨਹੀਂ ਇੰਨਾ ਜੁਰਮਾਨਾ ਨਹੀਂ ਅਫੋਰਡ ਕਰ ਸਕਦੇ ਇਹ ਤੇ ਉਹੀ ਗੱਲ ਹੋਈ ਕਿ 1,00,000 ਰੁਪਏ ਕੋਈ ਨਹੀਂ ਆਣਾ ਸਾਰੀ ਦਿਹਾੜੀ ਖੂਨ ਪਸੀਨੇ ਦੀ ਕਮਾਈ ਏ ਉਹ ਅਸੀਂ ਘਰ ਆਪਣੇ ਬੱਚਿਆਂ ਨੂੰ ਦੇਣੀ ਕਿ ਇਹਨਾਂ ਨੂੰ ਦੇਣੀ ਹੈ ਮਹੀਨੇ ਬਾਅਦ 1,00,000 ਫੇਰ ਦੇਣਾ ਤੁਸੀਂ ਅੱਗੇ ਕਿੰਨੇ ਨੁਕਸਾਨ ਬੇਰੋਜ਼ਗਾਰ ਹੋ ਗਏ ਇਹਨਾਂ ਨੇ ਪਾਕਿਸਤਾਨ ਦੇ ਅੰਦਰ 1 ਮਿਲ ਵੀ ਰਹਿਣ ਦਿੱਤੀ ਏ ਨਹੀਂ ਰਹਿਣ ਦਿੱਤੀ ਮੋਦੀ ਨੇ ਬਾਰ-ਬਾਰ ਹਰ ਚੀਜ਼ ਬਾਹਰ ਏ ਇੱਥੇ ਕੀ ਇਹਨਾਂ ਦਾ ਕੁਝ ਨਹੀਂ ਗਾ ਇੱਥੇ ਇਹਨਾਂ ਦਾ ਸਭ ਕੁਝ ਬਾਹਰ ਏ ਹੁਣ ਉਹ ਕਹਿ ਰਹੀ ਮੈਂ ਕੈਂਸਰ ਹਸਪੀਟਲ ਬਣਵਾਣਾ ਹਾਂ ਮੈਂ ਦੱਸਿਆ ਪਹਿਲੇ ਬਣੇ ਨੇ ਜੈਲੀ ਨੇ ਹੈ ਆਪਣੇ ਅੱਬੇ ਦਾ ਜਿੱਥੇ ਇਲਾਜ ਹੋ ਸਕਦਾ ਨਾ ਉਹ ਵਾਲਾ ਹਸਪੀਟਲ ਬਣਵਾ ਜਿੱਥੋਂ ਦੇ ਅੱਬੇ ਦਾ ਇਲਾਜ ਹੋ ਸਕਦਾ ਹੈ ਜਿਹੜੇ ਪਲੇਟਲੈਸ ਡਿੱਗਦੇ ਨੇ ਨਾ ਉਹ ਸਹੀ ਹੋ ਜਾਣ ਪਾਕਿਸਤਾਨੀਆਂ ਦੇ ਠੀਕ ਨੇ ਫ੍ਰੀ ਹੈ ਉਹਨਾਂ ਦੀ ਹਰ ਚੀਜ਼ ਉਹਨਾਂ ਦੀ ਫ੍ਰੀ ਹੈ ਬੱਤੀ ਫ੍ਰੀ ਹਰ ਸ਼ੈ ਫ੍ਰੀ ਪੈਟਰੋਲ ਸਰਕਾਰੀ ਗੱਡੀਆਂ ਲੈ ਫਿਰਦੇ ਨੇ ਇੰਡੀਆ 'ਚ ਕੀ ਮੁਫਤਾ 300 ਦਾ ਅਗਰ ਯੂਨਿਟ ਬਾਲੋਗੇ ਬੱਤੀ ਫ੍ਰੀ ਤੁਹਾਨੂੰ ਬਾਰ-ਬਾਰ ਕੇਬਲ ਦੇਖੋ ਮਸ਼ਹੂਰੀ ਮੈਂ ਆ ਕੇ ਬੋਲ ਫ੍ਰੀ ਕਰ ਦਿਆਂਗੀ ਤੁਹਾਨੂੰ ਕਿਹਾ ਸੀ ਹਾਂਜੀ ਆਹੋ ਹੁਣ ਪੁੱਛਨੇ ਆ ਨਾ ਕਿ ਕਿਦੋਂ ਕਰੇਗੀ ਫ੍ਰੀ ਦੇਖ ਰਹੇ ਆ ਉਹਦਾ ਮੂੰਹ ਪੂਰਾ ਬਰਾਬਰ ਦੇਣ ਤੇ ਅਸੀਂ ਫਿਰ ਵੀ ਤਾਰ ਲਈਏ ਮਾਫ ਨਾ ਕਰਨ 300 ਦਾ ਮਾੜੇ ਦੇ ਕੋਹਾਣੇ ਕਰ ਨੂੰ 50,000 ਰੁਪਏ ਬਿੱਲ ਹੈ ਮਾੜੇ ਤੋਂ ਮਾੜੇ ਕਰਨ ਨੂੰ 50,000 ਰੁਪਏ ਬਿੱਲ ਗੈਸ ਦਾ ਚਲੋ ਜੈਸ ਦਾ ਬੱਤੀ ਦਾ ਕਿ ਨਹੀਂ ਗੈਸ ਦਾ ਗੈਸ ਦਾ ਹੁਣ ਕਿੱਥੋਂ ਤੇ ਕਰਨ ਇਹਨਾਂ ਨੇ ਚੋਰੀ ਕਰਨ ਦਾ ਵੀ ਸੁਭਾ ਬਣਾਉਂਦੇ ਹੀ ਨਹੀਂ ਗੈਸ ਦੂਸਰਾ ਬਾਲਨੇ ਕਿਹੜਾ ਉਹ ਆਪਣਾ ਸਿਲੰਡਰ ਬਾਲ ਦਿਓ ਸਿਲੰਡਰ ਵੀ ਮਹਿੰਗਾ ਹੋਣ ਲੱਗਾ ਜੇ ਐਲਪੀਜੀ ਵੀ ਮਹਿੰਗੀ ਹੋ ਗਈ ਜੇ 350 ਰੁਪਏ ਦਾ ਹੋਏਗਾ ਆਹੋ ਨੇ ਵਾੜੀਆਂ ਕੀ ਕਰੀਏ ਇਹ ਸਰਦੀ ਆਣੀ ਹੈ ਗੈਸ ਵਾਲਿਆਂ ਨੇ ਵਾੜੀ ਆਪਣੀ ਪੂਰੀ ਕੀਤੀ ਹੈ ਅੱਗੋਂ ਹੁਣ ਗਰਮੀ ਸ਼ੁਰੂ ਹੋਣ ਲੱਗੀ ਹੈ ਬੱਤੀ ਵਾਲਿਆਂ ਨੇ ਵਾਪ ਵਾਲਿਆਂ ਨੇ ਅੱਜ ਖੁੱਲ ਡੁੱਲ ਕੇ ਵਾੜੀ ਲਾਣੀ ਹੈ ਤੁਸੀਂ ਆ ਜੀ ਮਹਿਕਮੇ ਤੇ ਹਕੂਮਤ ਨਹੀਂ ਪੁੱਛਣਾ ਨਾ ਸਹੀ ਮੈਚ ਗਰੀਬ ਆਦਮੀ ਨਾਲ ਖੇਡਣ ਲਈ ਮਹਿਕਮੇ ਵਾਲਿਆਂ ਨੂੰ ਤੇ ਹਕੂਮਤ ਨਹੀਂ ਪੁੱਛਣਾ ਨਾ ਬਸ ਮਹਿਕਮੇ ਵਾਲੇ ਸਭ ਰਲੇ ਹੋਣ ਤੇ ਫਿਰ ਕੌਣ ਕਰੇਗਾ ਕਹਿਣ ਦਾ ਮਕਸਦ ਫਿਰ ਅਸੀਂ ਤੁਸੀਂ ਤੇ ਨਹੀਂ ਨਾ ਕਰ ਸਕਦੇ ਐ ਤੇ ਨਹੀਂ ਨਾ ਕਰ ਸਕਦੇ ਜਦੋਂ ਇੱਕ ਬੰਦਾ ਸਹੀ ਨਹੀਂ ਹੋਏਗਾ ਜਿਹੜਾ ਮੇਨ ਸਾਡਾ ਬੰਦਾ ਹੈ ਜਿਹੜਾ ਮੇਨ ਵਜ਼ੀਰੇ ਆਜ਼ਮ ਹੈ ਉਹ ਨਹੀਂ ਸਹੀ ਹੋਏਗਾ ਤੇ ਉਹਦੀ ਥੱਲੇ ਦੀ ਕਮੀਨਾ ਕਿਸ ਤਰ੍ਹਾਂ ਸਹੀ ਯਾਰ ਵੇਗਾ ਤੇ ਉਹਨੇ ਕਿਹਾ ਸੀ ਮੈਂ ਕੱਪੜੇ ਵੇਚ ਕੇ ਸਭ ਕੁਝ ਪੂਰੇ ਕਰਾਂਗਾ ਕਿਹਾ ਨਹੀਂ ਬਾਹਰ ਕੱਪੜੇ ਵੇਚ ਕੇ ਉਹਨੇ ਸਭ ਕੁਝ ਹੋਰ ਬਣਾ ਲੈਣਾ ਸਾਡੇ ਹੀ ਕੱਪੜੇ ਭਾਈ ਜਾਨ ਮੇਰੀ ਗੱਲ ਸੁਣੋ ਉਹ ਸਾਡੇ ਹੀ ਕੱਪੜੇ ਵਿਕਣ ਦੇ ਨੇ ਉਹਨੇ ਸਾਨੂੰ ਕਿਨੇ ਨੇ ਗਟਰਾਂ ਦਾ ਵੀ ਵਿੱਚ ਟੈਕਸ ਪੈ ਰਿਹਾ ਸਫਾਈ ਦਾ ਵੀ ਟੈਕਸ ਪੈ ਰਿਹਾ ਇੱਥੇ ਨਾ ਕੋਈ ਗਟਰ ਸਾਫ਼ ਕਰਨ ਆਉਂਦਾ ਨਾ ਇੱਥੇ ਕੋਈ ਸਫਾਈ ਕਰਨ ਆਉਂਦਾ ਦੇਖੋ ਪੂਰੇ ਰੋਡ ਦੇ ਉੱਤੇ ਕਿਤੇ ਸਫਾਈ ਹੈ ਐਵੇਂ ਕੋਈ ਸਫਾਈ ਨਹੀਂ ਮੈਂ ਕੂੜਾ ਹੀ ਲੱਗਿਆ ਭਾਈ ਸਾਨੂੰ ਸਫਾਈ ਕਰਦੇ ਪਏ ਨੇ ਮੈਂ ਵੇਖਾਂਗਾ ਭਾਈ ਮੈਂ ਵੇਖਿਆ ਭਾਈ ਮੈਂ ਵੇਖ ਰਿਹਾ ਵੇਖਣਾ ਸਾਨੂੰ ਬਿੱਲ ਵਿੱਚ ਹੀ ਆਉਂਦੇ ਨੇ ਹੁੰਦੇ ਹਰ ਇੱਕ ਚੀਜ਼ ਦੇ ਹਰ ਇੱਕ ਸੇਵਰੇ
अपने बंदा क्यों खिला रहे असि भी खिलो सकते हैं ਉਹਨੂੰ ਦੂਸਰੇ ਦਿਨ ਅਗਲੇ ਨੇ ਚੁੱਕ ਲਿਆ ਕਿਉਂਕਿ ਉਹਨੇ ਧਾਂਦਲੀ ਦਾ ਰਫੜ ਪਾ ਲਿਆ ਉਹਨੂੰ ਦੂਸਰੇ ਦਿਨ ਹੀ ਚੁੱਕ ਕੇ ਗੱਡੀ 'ਚ ਬਾਹਰ ਰਹੇ ਨੇ ਅਸੀਂ ਵੀਡੀਓ ਵੇਖੀ ਆ मजाक बनाई अपने हालात नहीं चंगे करना चाहते हां जी है विश्व लोग अपने हालात नहीं चंगे करना चाहते हो गलियों के हालात ये है कि असलों से जिस तरह यहाँ पर कभी कोई सफाई हुई नहीं। ये गंद देखे साइडों पे, ये देखे जरा इस तरफ देखे, ये मेरे सीधे हाथ पे देखे, ये गंद है। आपको गटर खुले मिलेंगे, आगे गटर के ढक्कन मौजूद ही नहीं है। ये देखे, ये लाहौर शहर है लेकिन इसको आप गांव में तसव्वुर करें, जब इस तरह की गंदगी मौजूद होगी तो हर किस्म का कीड़ा पैदा होगा, हर किस्म का मच्छर पैदा होगा, लोग बीमार ही होंगे। अगर सीवेज की बात की जाए तो लोगों का ये कहना है कि जी हमने अपनी मदद आपके तहत यहाँ पे सीवेज लाइन डाली थी, आज तक हुकूमत का कोई आदमी वोट कास्ट करने के बाद हमारे पास नहीं आया। बिल्कुल हाँ जी, पहन में देख लिया, गटर खुला है, ये गटर खुला है और इस तरह के बेशुमार गटर, ये गटर हमें खुले मिलेंगे इस पूरी आबादी में। एंड तक जहां तक हम लोग चलते जाएंगे आपको गटर खुले मिलेंगे। प्रोग्राम का वक्त इसी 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 गटर के साथ मैं प्रोग्राम का एंड करने लगा हूं, लेकिन इससे भी एक बड़ा गटर दिखा दूं आपको। मैं चाहता हूं कि हमारे वजीर आजम साहब, हमारी वजीर आला और हमारे वो वजीर जिनको मिनिस्ट्रियां मिलनी है, वो ये गटर देखें, ये खुले गटर हैं। यहाँ पर प्रोग्राम का एंड करते हैं, यहाँ पर मैं एंड करूँगा ये कहकर कि कारकर्दगी आप लोगों ने दिखानी है। आते साथ ही मरीन वास साहबा ने एक बहुत बड़ा ऐलान किया कि जी मुझे लाहौर साफ चाहिए। ये कारकर्दगी मैकपो की देख लें, ये वो टास्क है जो अभी आपने कंप्लीट करने हैं, ये अभी आगाज़ हुआ है। आगे आपको बहुत सी ऐसी गंदगी मिलेगी जो अब इस तमाशा प्रोग्राम में आप लोग देखते रहेंगे। प्रोग्राम का वक्त यहीं पे खत्म होता है, अगले प्रोग्राम तक अपने मेज़बान मोहम्मद आतिफ भट्टी और टीम तमाशा को इजाज़त दीजिए, दुआ में याद रखिएगा, अल्लाह हाफिज़।